ਗੁਰੂ ਪਿਆਰੀ ਸਾਹਿਬ ਸੰਗਤ ਜੀ ਰਸਨਾ ਪਵਿੱਤਰ ਕਰੋ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਜੋਤ ਦੇ ਬਾਰੇ ਵਿੱਚ ਅਸੀਂ ਕਾਫੀ ਡਿਟੇਲ ਦੇ ਵਿੱਚ ਸਰਵਣ ਕੀਤਾ ਹੈ। ਇੱਕ ਸ਼ਬਦ ਜਿਹੜਾ ਮ੍ਰਿਤਕ ਦੇ ਭੋਗ ਤੇ ਸੁਣਦੇ ਹਾਂ, ਸੂਰਜ ਕਿਰਨ ਮਿਲੇ ਜਲ ਕਾ ਜਲ ਹੂਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀ ਰਾਮ। ਤੋ ਅਸੀਂ ਜਿਹੜਾ ਇਹ ਸੋਚਦੇ ਹਾਂ ਵੀ ਆਦਮੀ ਦੀ ਮੌਤ ਹੋਈ ਅਤੇ ਉਹ ਮਨੁੱਖ ਜਿਹੜਾ ਸੰਪੂਰਨ ਹੋ ਗਿਆ ਅਤੇ ਉਹਦੀ ਜੋਤ ਦੇ ਵਿੱਚ ਜੋਤ ਰਲ ਗਈ, ਇਸ ਤਰ੍ਹਾਂ ਹੈ ਨਹੀਂ। ਕਿਉਂ? ਜੇਕਰ ਅਸੀਂ ਮੰਨੀ ਜਾਂਦੀ ਫਿਲੋਸਫੀ ਦੇ ਆਧਾਰ 'ਤੇ ਵੀ ਦੇਖੀਏ ਤਾਂ ਸਿਰਫ ਮਰਨੇ ਨਾਲ ਹੀ ਕਿਸੇ ਨੂੰ ਜਿਹੜੀ ਜੋਤ ਦੇ ਵਿੱਚ ਜੋਤ ਰਲਣ ਵਾਲੀ ਪਦਵੀ ਉਹ ਨਹੀਂ ਮਿਲ ਸਕਦੀ, ਵੀ ਸਿਰਫ ਮਰਨੇ ਕਰਕੇ ਹੀ ਉਹ ਬੰਦਾ ਮੋਕਸ਼ ਨੂੰ ਪ੍ਰਾਪਤ ਨਹੀਂ ਹੋ ਜਾਂਦਾ ਜਿਹੜਾ ਮੰਨੀ ਜਾਂਦੀ ਫਿਲੋਸਫੀ ਦੇ ਮੁਤਾਬਕ ਆਤਮਾ ਨੇ ਮੁਕਤੀ ਪ੍ਰਾਪਤ ਕਰਨੀ ਹੁੰਦੀ ਹੈ। ਅਤੇ ਉਹ ਕਿਸੇ ਤਰੀਕੇ ਵੀ ਉਹ ਗੱਲ ਬਣਦੀ ਨਹੀਂ। ਅਤੇ ਇਹ ਜਿਹੜੀ ਗੱਲ ਹੈ ਆਰਾਮ ਨਾਲ ਸਾਨੂੰ ਸਮਝ ਆ ਗਈ ਸੀ ਕਿ ਜਲ ਤਰੰਗ ਜਿਉਂ ਜਲੇ ਸਮਾਇਆ ਤਿਉਂ ਜੋਤੀ ਸੰਗ ਜੋਤ ਮਿਲਾਇਆ, ਇਹ ਗੱਲ ਉਹੀ ਹੈ। ਅਤੇ ਸੂਰਜ ਕਿਰਨ ਮਿਲੇ ਜਲ ਕਾ ਜਲ ਹੂਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀ ਰਾਮ। ਤੋ ਇਹ ਹੈਗਾ ਵੀ ਇਨਸਾਨੀਅਤ ਦੇ ਗੁਣ ਆਉਣ ਨਾਲ ਹੀ ਸੰਪੂਰਨ ਮਨੁੱਖ ਬਣਦਾ ਹੈ। ਸੰਪੂਰਨ ਮਨੁੱਖ ਬਣਨ ਦੀ ਗੱਲ ਹੋ ਰਹੀ ਹੈ। ਅਸੀਂ ਜਿਹੜਾ ਮੰਨੀ ਜਾਂਦੀ ਫਿਲੋਸਫੀ ਦੇ ਮੁਤਾਬਕ ਆਪਣੀ ਸੋਚ ਨੂੰ ਬਣਾਇਆ ਹੋਇਆ ਅਤੇ ਗੁਰੂ ਸਾਹਿਬ ਦਾ ਜਿਹੜਾ ਭਾਵ ਹੈ ਜੋ ਕਹਿਣਾ ਚਾਹੁੰਦੇ ਉਹ ਸਾਡੇ ਉੱਤੇ ਸਮਝ ਨਹੀਂ ਆਉਂਦਾ। ਜੋਤ ਦੇ ਪ੍ਰਤੀ ਮੈਂ ਫਿਰ ਯਤਨ ਕੀਤਾ ਹੈ ਵੀ ਜੋਤ ਦੇ ਅਰਥ ਸਮਝਣ ਲਈ ਮੈਂ ਜਿੱਥੇ ਵੀ ਪਾਣੀ ਜੋਤ ਲੱਭ ਜਾਇਆ ਮੈਂ ਉਸਨੂੰ ਨੋਟ ਕਰਦਾ ਗਿਆ ਵੀ ਜੇ ਕਿਤੇ ਮੈਨੂੰ ਪਤਾ ਲੱਗੇ ਵੀ ਜੋਤ ਦਾ ਮਤਲਬ ਆਤਮਾ ਹੁੰਦਾ ਹੈ। ਤੋ ਅਸੀਂ ਇੱਕ ਵਾਰੀ ਇਹਨਾਂ ਨੂੰ ਪੜ੍ਹ ਲੈਂਦੇ ਹਾਂ, ਸਮਝ ਤੁਸੀਂ ਆਪ ਲੈਣਾ ਚੰਗੀ ਤਰ੍ਹਾਂ। ਗੁਰਮਤੀ ਹਰ ਪਾਈਏ ਜੋਤੀ ਜੋਤ ਮਲਾਏ, ਆਂਦਨ ਨਾਮੇ ਰਤਿਆ ਨਾਨਕ ਨਾਮ ਸਮਾਏ। ਤੋ ਇਹ ਹੈ ਦਿਨ ਰਾਤ ਨਾਮ ਦੇ ਰੰਗ ਵਿੱਚ ਰੰਗਣ ਦੀ ਗੱਲ ਹੋ ਰਹੀ। ਗੁਰਮਤੀ ਪ੍ਰਕਾਸ਼ ਹੋਏ ਸੱਚ ਰਹੇ ਲਿਓ ਲਾਏ, ਤਿੱਥੇ ਕਾਲ ਨਾ ਸੰਚਰੇ ਜੋਤੀ ਜੋਤ ਸਮਾਏ। ਤੋ ਜਿਹੜਾ ਬੰਦਾ ਸੱਚ ਨਾਲ ਜੁੜਿਆ ਹੋਇਆ ਉਹ ਆਤਮਕ ਮੌਤੇ ਨਹੀਂ ਮਰਦਾ। ਜੋਤੀ ਵਿੱਚ ਮਿਲ ਜੋਤ ਸਮਾਣੀ, ਸੁਣ ਮਨ ਸਰੰਚ ਸਮਾਵਣਿਆ। ਤੋ ਭਾਵ ਉਹੀ ਹੈ, ਸੱਸੇ ਸਭ ਜਗ ਸਹਿਜ ਉਪਾਇਆ, ਤੀਨ ਭਵਨ ਇੱਕ ਜੋਤੀ। ਇਹ ਵੀ ਹਰ ਜਗ੍ਹਾ ਪਰਮਾਤਮਾ ਵੱਸਦਾ ਹੈ, ਸਭ ਏਕਾ ਜੋਤ ਜਾਣੇ ਜੇ ਕੋਈ। ਇਹ ਵੀ ਇੱਕ ਹਰ ਇੱਕ ਜਗ੍ਹਾ ਪਰਮਾਤਮਾ ਵਸਣ ਦੀ ਗੱਲ ਹੈ। ਸਭ ਏਕਾ ਜੋਤ ਜਾਣੇ ਜੇ ਕੋਈ, ਸਤਿਗੁਰ ਸੇਵੈ ਪ੍ਰਗਟ ਹੋਈ, ਗੁਪਤ ਪ੍ਰਗਟ ਵਰਤੇ ਸਭ ਥਾਈ, ਜੋਤੀ ਜੋਤ ਮਲਾਵਣਿਆ। ਗੁਰ ਗਿਆਨ ਅੰਜਨ ਸੱਚ ਨੇਤਰੀ ਪਾਇਆ, ਅੰਤਰ ਚਾਨਣ ਅਗਿਆਨ ਅੰਧੇਰ ਗਵਾਇਆ, ਜੋਤੀ ਜੋਤ ਮਿਲੀ ਮਨ ਮਾਨਿਆ, ਹਰ ਦਰ ਸੁਭਾ ਪਾਵਣਿਆ। ਤੋ ਭਾਵ ਉਹੀ ਹੈ, ਅੰਤਰ ਅਗਿਆਨ ਸੀਗਾ ਜਿਸ ਵੇਲੇ, ਉਹ ਸਾਰੇ ਦਾ ਸਾਰਾ ਜਿਸ ਵੇਲੇ ਗੁਰੂ ਦਾ ਗਿਆਨ ਅੰਜਨ ਰੂਪੀ ਜਿੰਨਾ ਸੱਚ ਸੱਚ ਉਪਦੇਸ਼ ਸੱਚ ਤੋਂ ਜੋ ਅਸੀਂ ਪਹਿਲਾਂ ਵੀ ਸਮਝਿਆ ਇਹ ਪ੍ਰਾਇਵਾਚੀ ਸ਼ਬਦ ਹੈਗੇ ਸਾਰੇ, ਨਾਮ ਹੈ ਸੱਚ ਹੈ ਸ਼ਬਦ ਹੈ। ਤੋ ਇਹ ਜਿਸ ਵੇਲੇ ਅੱਖਾਂ 'ਚ ਪਾਇਆ, ਅੱਖਾਂ 'ਚ ਪਾਉਣ ਦੀ ਨਹੀਂ ਗੱਲ, ਬੁੱਧੀ 'ਚ ਪਾਉਣ ਦੀ ਗੱਲ ਹੈ। ਜਿਸ ਵੇਲੇ ਸਾਡੀ ਬੁੱਧੀ ਦੇ ਵਿੱਚ ਗੁਰੂ ਦਾ ਨਾਮ ਰੂਪੀ ਉਪਦੇਸ਼ ਸੱਚ ਰੂਪੀ ਜੁੜੇ ਆ, ਤੇ ਉਸ ਵੇਲੇ ਜੋਤੀ ਜੋਤ ਮਿਲੀ। ਨਾਨਕ ਸਦਾ ਸੁਹਾਗਣੀ ਜਨ ਜੋਤੀ ਜੋਤ ਸਮਾਏ,
ਤੋ ਇਹ ਵੀ ਹੈ ਸੁਹਾਗਣੀ ਉਹ ਹੀ ਹੈ ਵੀ ਜਿਹਦੀ ਜੋਤੀ ਜੋਤ ਰਲੀ ਹੋਵੇ। ਜਹ ਜੋਤ ਸਰੂਪੀ ਜੋਤ ਸੰਗ ਸਮਾਵੈ ਤਹ ਕਿਸੇ ਭੂਗ ਕਮਲ ਤ੍ਰਿਪਤਾਵੈ। ਜੋਤੀ ਜੋਤ ਸਮਾਣੀ ਪਿੱਤਰ ਤਾਂ ਛੋਟੇ ਮਾਇਆ ਕੇ ਲਾਹੇ। ਤੋ ਇਹ ਹੈ ਜਿਸ ਵੇਲੇ ਸੱਚ ਨਾਲ ਜੁੜ ਗਿਆ, ਨਾਮ ਨਾਲ ਜੁੜ ਗਿਆ, ਤੋ ਮਾਇਆ ਦਾ ਲਾਹਾ ਜਿਹੜਾ ਮਾਇਆ ਦੇ ਉਗਣ ਆਪਣੇ ਆਪ ਛੱਡ ਜਾਂਦਾ। ਸ਼ਬਦ ਮਰੇ ਤਾਂ ਜਾਤ ਜਾਏ, ਜੋਤੀ ਜੋਤ ਮਿਲੇ ਭਗਵਾਨ। ਹੁਣ ਉਹ ਜਿਵੇਂ ਅਸੀਂ ਪਹਿਲਾਂ ਸਮਝਿਆ ਸੱਚ ਵੀ ਆਇਆ, ਸ਼ਬਦ ਗੁਰੂ ਦਾ ਉਪਦੇਸ਼ ਆਇਆ, ਤੋ ਇਹ ਇਸੇ ਤਰ੍ਹਾਂ ਇੱਥੇ ਸ਼ਬਦ ਆ ਗਿਆ। ਜੋਤੀ ਜੋਤ ਮਿਲੀ ਪ੍ਰਭੂ ਪਾਇਆ, ਮਿਲ ਸਤਿਗੁਰ ਮਨੁਆ ਮਾਨ ਜੀਓ। ਤੋ ਇਹ ਵੀ ਹੈ, ਠੀਕ ਹੈ ਜੀ। ਹਰ ਗੁਣ ਗਾਵੇ ਗੁਣ ਸੰਗ੍ਰਹਿ, ਜੋਤੀ ਜੋਤ ਮਿਲਾਏ। ਇਹ ਪਹਿਲਾਂ ਅਸੀਂ ਚੰਗੀ ਤਰ੍ਹਾਂ ਸਮਝ ਲਿਆ, ਸੋ ਗੁਰੂ ਸੋ ਸਿੱਖ ਹੈ ਭਾਈ ਜਿਸ ਜੋਤੀ ਜੋਤ ਮਿਲਾਏ। ਇਸ ਨੂੰ ਵੀ ਚੰਗੀ ਤਰ੍ਹਾਂ ਸਮਝਿਆ ਸੀ, ਨਿਰਮਲ ਜੋਤ ਅੰਮ੍ਰਿਤ ਹਰ ਨਾਮ, ਪੀਵਤ ਅਮਰ ਭੈ ਨਿਹਕਾਮ। ਤੋ ਇਹ ਹੈ ਜਿਸ ਵੇਲੇ ਅੰਦਰ ਅੰਮ੍ਰਿਤ ਰੂਪੀ ਹਰ ਨਾਮ ਜਾਂ ਸ਼ਬਦ ਜਾਂ ਸੱਚ ਅੰਦਰ ਵਸ ਗਿਆ ਤੇ ਅਮਰ ਹੋ ਗਿਆ, ਭਾਵ ਆਤਮਕ ਉੱਤੇ ਨਹੀਂ ਮੰਨਦਾ। ਮੈਂ ਅੰਦਰਲੇ ਨਾਵੇਂ ਕੀ ਜੋਤ, ਸਿੱਧੀ ਗੱਲ ਹੋਵੇ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਮਨ ਹੀ ਜੋਤ ਦਾ ਸਰੂਪ ਹੈ ਤੇ ਆਪਣਾ ਮੂਲ ਕੀ ਹੈ? ਉਹ ਹੈ ਜੋ ਦੈਵੀ ਗਿਆਨ ਹੈ, ਉਹਨੂੰ ਲੈਣਾ ਜ਼ਰੂਰੀ ਹੈ। ਉਹਦੇ ਨਾਲ ਹੀ ਇਨਸਾਨ ਬਣੇਗਾ, ਉਹਦੇ ਨਾਲ ਹੀ ਉਹਦੇ ਬੰਦੇ ਚ ਇਨਸਾਨੀਅਤ ਆਏਗੀ। ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ। ਤੋ ਇਹ ਮਨ ਵੀ ਕੀ ਹੈ ਤੇ ਮਨ ਦੀ ਵੀ ਡੈਫੀਨੇਸ਼ਨ ਗੁਰੂ ਸਾਹਿਬ ਨੇ ਨਾਲ ਹੀ ਦੇਤੀ। ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ। ਇਸ ਮਨ ਕੋ ਨਹੀਂ ਆਵਣ ਜਾਣਾ, ਜਿਸ ਦਾ ਭਰਮ ਗਿਆ ਤਿੰਨ ਸਾਚ ਪਛਾਣਾ। ਤੋ ਇਹ ਵੀ ਗੱਲ ਸਪਸ਼ਟ ਹੋ ਗਈ। ਪਹਿਲਾਂ ਜੋਤੀ ਜਿਹੜੀ ਸੀਗੀ ਉਹਨੂੰ ਸਮਝਿਆ ਮਨ ਹੈ, ਮਨ ਤੋਂ ਜੋਤ ਸਰੂਪ ਹੈ, ਤੇ ਮਨ ਕੀ ਹੈ ਉਹਨੂੰ ਸਮਝਿਆ। ਤਾਂ ਫਿਰ ਇਹ ਵੀ ਦੱਸ ਦਿੱਤਾ ਵੀ ਇਸ ਮਨ ਕੋ ਨਹੀਂ ਆਉਣ ਜਾਣਾ, ਇਹ ਮਨ ਆਉਣ ਜਾਣ ਵਾਲੀ ਚੀਜ਼ ਨਹੀਂ ਹੈ। ਜਿਸ ਕਾ ਭਰਮ ਗਿਆ ਤਿੰਨ ਸਾਚ ਪਛਾਣਾ, ਤੇ ਇਹ ਭਰਮ ਜਿਸਦੇ ਮਨ ਚੋਂ ਨਿਕਲ ਗਿਆ, ਸੱਚ ਦੀ ਪਛਾਣ ਉਸੇ ਨੂੰ ਹੀ ਹੋਈ ਹੈ। ਤੋ ਮਨ ਆਉਣ ਜਾਣ ਵਾਲੀ ਚੀਜ਼ ਨਹੀਂ ਹੈ, ਭਾਵ ਜੋਤ ਆਉਣ ਜਾਣ ਵਾਲੀ ਚੀਜ਼ ਨਹੀਂ ਹੈ। ਤੋ ਸਬਜੈਕਟ ਵੈਸੇ ਬਹੁਤ ਲੰਬਾ ਹੈਗਾ, ਫਿਰ ਵੀ ਮੈਂ ਸ਼ੋਰਟ ਕਰਨ ਕੇ ਯਤਨ ਕਰ ਰਿਹਾ। ਤੋ ਆਤਮਾਵਾਂ ਅਤੇ ਭੂਤ ਪ੍ਰੇਤਾਂ ਬਾਰੇ ਸਾਡੇ ਬਹੁਤ ਵਿਸ਼ਵਾਸ ਬਣੇ ਹੋਏ ਹਨ, ਜਿਹਨਾਂ ਨੂੰ ਅਸੀਂ ਆਸਾਨੀ ਨਾਲ ਦੂਰ ਨਹੀਂ ਕਰ ਸਕਦੇ। ਤੋ ਮੈਂ ਦੇਖਿਆ ਕਿ ਪਿਛਲੇ ਸਾਲ ਇੱਕ ਨਿਊਜ਼ ਚੈਨਲ ਹੈ, ਪਿਛਲਾ ਸਾਲ ਨਹੀਂ ਹੁਣ ਕਹਿ ਸਕਦੇ ਕਿਉਂਕਿ 18 ਦੇ ਵਿੱਚ ਲਿਖਿਆ ਸੀਗਾ, ਹੁਣ ਤਾਂ ਫਿਰ 3 ਸਾਲ ਹੀ ਹੋ ਗਏ। ਤੋ ਇਹਨਾਂ ਨੇ ਨਿਊਜ਼ ਚੈਨਲ ਵਾਲਿਆਂ ਨੇ ਕਿਹਾ ਕੀਤਾ ਸੀ ਇੱਕ ਜਗ੍ਹਾ ਤੇ ਜਿੱਥੇ ਦੱਸਿਆ ਜਾਂਦਾ ਸੀ ਵੀ ਰਾਤ ਨੂੰ ਆਤਮਾਵਾਂ ਘੁੰਮਦੀਆਂ ਹਨ, ਇਸ ਲਈ ਰਾਤ ਨੂੰ ਉੱਥੇ ਕੋਈ ਨਹੀਂ ਜਾਂਦਾ। ਤੋ ਇਹ ਜਿਹੜਾ ਪ੍ਰੋਗਰਾਮ ਸੀ ਇਹ 5 ਦਿਨ ਲਗਾਤਾਰ ਚੱਲਦਾ ਰਿਹਾ, ਜਿਸ ਵਿੱਚ ਟੀਮ ਉਸ ਜਗ੍ਹਾ ਤੇ ਜਾ ਕੇ ਆਤਮਾਵਾਂ ਦਾ ਪਤਾ ਲਗਾ ਰਹੀਆਂ। ਇੱਕ ਸ਼ਖਸ ਜੋ ਆਤਮਾਵਾਂ ਵਿੱਚ ਵਿਸ਼ਵਾਸ ਰੱਖਣ ਵਾਲਾ ਸੀ, ਉਸ ਕੋਲ ਇੱਕ ਮਸ਼ੀਨ ਸੀ। ਉਸਦਾ ਦਾਅਵਾ ਸੀ ਕਿ ਇਸ ਮਸ਼ੀਨ ਨਾਲ ਆਤਮਾਵਾਂ ਦਾ ਪਤਾ ਚੱਲੇਗਾ। 5 ਦਿਨਾਂ ਵਿੱਚ ਟੀਮ ਨੂੰ ਕੋਈ ਭੂਤ ਜਾਂ ਆਤਮਾ ਨਹੀਂ ਮਿਲੀ। ਇਸ ਪ੍ਰੋਗਰਾਮ ਦੇ ਦੌਰਾਨ ਵੱਖ ਵੱਖ ਵਿਦਵਾਨ ਵੀ ਆਪਣੇ ਵਿਚਾਰ ਦੱਸ ਰਹੇ ਸਨ। ਇਸ ਪ੍ਰੋਗਰਾਮ ਵਿਦਵਾਨਾਂ ਤੋਂ ਇਲਾਵਾ ਧਾਰਮਿਕ ਜਿਹੜੇ ਆ ਉਹ ਵੀ ਲੋਕ ਉੱਥੇ ਮੌਜੂਦ ਸੀਗੇ ਉਸ ਵੇਲੇ ਉਹ ਚੈਨਲ ਦੇ ਉੱਤੇ। ਤੇ ਇਸੇ ਦੌਰਾਨ ਕੀ ਹੋਇਆ ਵੀ ਭੂਤਾਂ ਤੇ ਫਿਲਮਾਂ ਬਣਾਉਣ ਵਾਲੇ ਰਾਮ ਜੀ ਸ਼ਾਮ ਜੀ ਦੇ ਵਿੱਚੋਂ ਜਿਹੜੇ ਸ਼ਾਮ ਜੀ ਉਹ ਉੱਥੇ ਆਏ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਭੂਤਾਂ ਤੇ ਬਹੁਤ ਫਿਲਮਾਂ ਬਣਾਈਆਂ,
ਕਈ ਐਸੀਆਂ ਜਗ੍ਹਾ ਜਿੱਥੇ ਦੱਸਿਆ ਕਿ ਭੂਤ ਰਹਿੰਦੇ ਹਨ, ਪਰ ਉਹ ਕਹਿੰਦੇ ਆ ਕਿਤੇ ਵੀ ਸਾਨੂੰ ਕਿਤੇ ਵੀ ਕੋਈ ਵੀ ਭੂਤ ਨਹੀਂ ਮਿਲਿਆ, ਤੇ ਉਹਨਾਂ ਨੇ ਦੱਸਿਆ ਕਿ ਮੈਂ ਭੂਤਾਂ ਜਾਂ ਆਤਮਾਵਾਂ 'ਚ ਵਿਸ਼ਵਾਸ ਨਹੀਂ ਰੱਖਦਾ। ਤਾਂ ਜਿਨ੍ਹਾਂ ਦੀਆਂ ਫਿਲਮਾਂ ਦੇਖ ਕੇ ਕਈਆਂ ਨੂੰ ਯਕੀਨ ਆ ਜਾਂਦਾ ਮੈਂ ਭੂਤ ਹੁੰਦੇ ਆ, ਤਾਂ ਉਹ ਫਿਲਮ ਬਣਾਉਣ ਵਾਲਾ ਆਪ ਕਹਿੰਦਾ ਵੀ ਮੈਨੂੰ ਹਨਾ ਆਤਮਾਵਾਂ 'ਤੇ ਜਾਂ ਭੂਤਾਂ 'ਤੇ ਕੋਈ ਵਿਸ਼ਵਾਸ ਨਹੀਂ। ਕਈ ਵਾਰ ਤੁਹਾਨੂੰ ਕਈ ਸੱਜਣ ਮਿਲਣਗੇ ਜੋ ਤੁਹਾਨੂੰ ਭੂਤਾਂ ਨਾਲ ਬੀਤੀਆਂ ਆਪਣੀਆਂ ਘਟਨਾਵਾਂ ਸੁਣਾਉਂਦੇ ਹਨ। ਮੈਨੂੰ ਵੀ ਜ਼ਿੰਦਗੀ ਵਿੱਚ ਕਈ ਮਿਲੇ ਹਨ। ਇਹ ਅਸਲ ਵਿੱਚ ਮਾਨਸਿਕ ਬਿਮਾਰ ਹੁੰਦੇ ਆ ਜੋ ਖਿਆਲਾਂ ਵਿੱਚ ਹੀ ਭੂਤਾਂ ਨਾਲ ਜਾਂ ਬਾਬਿਆਂ ਦੁਆਰਾ ਭੂਤ ਦਿਖਾਉਣ ਦੀਆਂ ਗੱਲਾਂ ਸੋਚਦੇ ਰਹਿੰਦੇ ਹਨ, ਤੇ ਫਿਰ ਆਪਣੇ ਖਿਆਲਾਂ ਨੂੰ ਅਸਲੀਅਤ ਕਹਿ ਕੇ ਸੁਣਾ ਦਿੰਦੇ ਹਨ। ਕਈ ਕਹਿਣਗੇ ਕਿ ਫਲਾਣਾ ਮਰ ਗਿਆ ਸੀ ਅਤੇ ਕੁਝ ਦੇਰ ਬਾਅਦ ਉਹ ਜਿਉਂਦਾ ਹੋ ਗਿਆ, ਉਸਨੇ ਦੱਸਿਆ ਜਮ ਉਸਨੂੰ ਫੜ ਕੇ ਲੈ ਗਏ। ਜਮਰਾਜ ਨੇ ਕਿਹਾ ਕਿ ਤੁਸੀਂ ਗਲਤ ਆਦਮੀ ਫੜ ਕੇ ਲਾਇਆ ਹੋ। ਤਾਂ ਹੁੰਦਾ ਕੀ, ਅਸਲ ਵਿੱਚ ਇਨਸਾਨ ਦੇ ਅਚੇਤ ਮਨ ਵਿੱਚ ਜੋ ਹੁੰਦਾ ਉਸਨੂੰ ਉਹ ਹੀ ਸਮਝ ਆਉਂਦਾ। ਜਿੱਥੇ ਜਮਾ ਜਾਂ ਜਮਰਾਜ ਨੂੰ ਨਹੀਂ ਮੰਨਦੇ ਉੱਥੇ ਬੇਹੋਸ਼ ਆਦਮੀ ਹੋਸ਼ ਵਿੱਚ ਆਉਣ ਦੇ ਜਮਰਾਜ ਵਾਲੀ ਕਹਾਣੀ ਨਹੀਂ ਸੁਣਾਉਂਦੇ, ਕਿਉਂਕਿ ਉਹਨਾਂ ਨੂੰ ਜਮ ਜਾਂ ਜਮਰਾਜ ਦੀ ਜਾਣਕਾਰੀ ਹੀ ਨਹੀਂ ਹੁੰਦੀ। ਤੋ ਅਕਾਲ ਪੁਰਖ ਜੋ ਹੈ ਉਹ ਹੀ ਜਨਮ ਦੇਣ ਵਾਲਾ, ਆਪ ਹੀ ਮੌਤ ਦੇਣ ਵਾਲਾ, ਉਸ ਨੂੰ ਕੋਈ ਕਰੇਲੇ ਨਹੀਂ ਰੱਖੇ ਹੋਏ ਕਿ ਜਿਹੜਾ ਲੈ ਕੇ ਜਾਣਗੇ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾ, ਦੋਈ ਕੁਦਰਤ ਸਾਜੀਏ। ਤੋ ਇਹ ਅਸੀਂ ਸਾਰਾ ਸਰਵਣ ਕਰਦੇ ਹਾਂ ਜਿਹਨਾਂ ਸਾਈ ਦੀ ਬਾਤ, ਤੂੰ ਜਾਣੋ ਇਹ ਸਭਸੇ ਦੇ ਲੈਸੇ ਜਿੰਦ ਕਮਾਓ। ਤੋ ਉਹੀ ਇਨਸਾਨ ਜਿਹੜਾ ਉਹਦੀ ਜਿਹੜੀ ਜ਼ਿੰਦਗੀ ਪੈਦਾ ਕਰਨ ਵਾਲਾ ਪਰਮਾਤਮਾ ਹੀ ਲੈਂਦਾ। ਤੋ ਬਾਣੀ ਜਿਹੜੀ ਦੱਸਦੀ ਆ ਵੀ ਕੌਣ ਹੈ ਜਿਹਨੂੰ ਅਸੀਂ ਭੂਤ ਕਹਾਂਗੇ ਜਾਂ ਬਤਾਲ ਕਹਾਂਗੇ, ਪ੍ਰੇਤ ਕਹਾਂਗੇ। ਨਾਵਾਂ ਭੁੱਲਾ ਜੱਗ ਫਿਰੇ ਬੈਤਾਲਿਆ। ਸੋ ਕਈ ਜਗ੍ਹਾ ਲਿਖਿਆ ਮਿਲਦਾ ਗੁਣਾਂ ਤੋਂ ਬਗੈਰ ਇਨਸਾਨ ਭੂਤ ਜਾਂ ਪ੍ਰੇਤ ਹੀ ਹੈ। ਇੱਕ ਸਾਡੇ ਫਿਰ ਸਵਾਲ ਮਨ ਦੇ ਵਿੱਚ ਆਉਂਦਾ ਕਿ ਕਈ ਵਾਰ ਏਦਾਂ ਹੁੰਦਾ ਬਈ ਕੋਈ ਵੀ ਬੱਚਾ ਹੁੰਦਾ ਜੀ, ਉਹ ਬੱਚਾ ਦੱਸ ਰਿਹਾ ਹੁੰਦਾ ਬਈ ਮੈਂ ਜੀ ਪਹਿਲਾਂ ਫਲਾਣਿਆਂ ਦੇ ਘਰ ਦੇ ਵਿੱਚ ਜਨਮ ਲਿਆ ਸੀਗਾ ਤੇ ਮੈਂ ਉੱਥੇ ਰਹਿੰਦਾ ਹੁੰਦਾ ਸੀ। ਤੋ ਇਸ ਤਰ੍ਹਾਂ ਦੇ ਵੀ ਸਾਨੂੰ ਕਈ ਕੇਸ ਮਿਲਦੇ ਆ। ਤੋ ਇਹਨਾਂ ਕੇਸਾਂ ਦੀ ਜਿਹੜੇ ਤਰਕਸ਼ੀਲ ਲੋਕਾਂ ਨੇ, ਜਿਹੜੇ ਸੋਝੀ ਰੱਖਣ ਵਾਲੇ ਕਈ ਲੋਕ ਹੁੰਦੇ ਆ, ਉਹਨਾਂ ਲੋਕਾਂ ਨੇ ਜਾ ਕੇ ਜਦ ਉਹਨਾਂ ਦੀ ਖੋਜ ਕੀਤੀ ਤਾਂ ਉਹ ਜਿਹੜਾ ਪਰਿਵਾਰ ਦਾ ਹੀ ਡਰਾਮਾ ਨਿਕਲਦਾ ਹੈਗਾ। ਉਹ ਕੋਈ ਨਾ ਕੋਈ ਉਹਨਾਂ ਦੇ ਆਪਣੇ ਕਾਰਨ ਹੁੰਦੇ ਆ ਜਿਹਨਾਂ ਦੇ ਕਰਕੇ ਉਹ ਇਸ ਤਰ੍ਹਾਂ ਦੀ ਗੱਲ ਫੈਲਾਉਂਦੇ ਆ। ਤੋ ਹੁਣ ਇੱਕ ਮਨ ਦੇ ਵਿੱਚ ਇੱਕ ਗੱਲ ਆਉਂਦੀ ਆ ਵੀ ਕਿਸਮਤ ਜਾਂ ਭਾਵ ਕੀ ਹਨ। ਇਨਸਾਨ ਦਾ ਜਨਮ ਜਿਸ ਘਰ ਵਿੱਚ ਹੁੰਦਾ ਹੈ, ਜੋ ਮਾਂ ਬਾਪ ਮਿਲਦੇ ਹਨ, ਜੋ ਪਿੰਡ ਦੇਸ਼ ਜਾਂ ਸ਼ਹਿਰ ਮਿਲਦਾ ਹੈ, ਜ਼ਮੀਨ ਜਾਇਦਾਦ ਦਾ ਵਾਰਸ ਬਣਦਾ ਹੈ। ਕੁਦਰਤੀ ਕੁਝ ਲੋਕ ਬੁੱਧੀਮਾਨ ਹੁੰਦੇ ਹਨ, ਕੁਝ ਦਿਮਾਗੀ ਤੌਰ 'ਤੇ ਕਮਜ਼ੋਰ ਹੁੰਦੇ ਹਨ, ਸਰੀਰਕ ਤੌਰ 'ਤੇ ਵੀ ਕਈਆਂ ਵਿੱਚ ਕਈ ਕਮੀਆਂ ਹੁੰਦੀਆਂ। ਕੋਈ ਦੇਖ ਨਹੀਂ ਸਕਦਾ, ਕੋਈ ਸੁਣ ਜਾਂ ਬੋਲ ਨਹੀਂ ਸਕਦਾ, ਉਹ ਨਾ ਨਾਮ ਸੁਣ ਸਕਦਾ ਹੈ ਨਾ ਨਾਮ ਜਪ ਸਕਦਾ ਹੈ, ਪਰ ਕੀ ਉਹ ਇਸ ਕਾਰਨ ਨਾਮ ਦੇ ਰੰਗ ਵਿੱਚ ਰੰਗਿਆ ਨਹੀਂ ਜਾ ਸਕਦਾ? ਤੋ ਬਾਬੇ ਲੋਕ ਕਹਿਣਗੇ ਨਹੀਂ, ਕਿਉਂਕਿ ਸੁਣ ਨਹੀਂ ਸਕਦਾ, ਬੋਲ ਨਹੀਂ ਸਕਦਾ, ਪਰ ਨਹੀਂ, ਉਹ ਇਨਸਾਨ ਵੀ ਆਪਣੇ ਕਰਮਾਂ ਦੁਆਰਾ ਨਾਮ ਦੇ ਰੰਗ ਵਿੱਚ ਰੰਗਿਆ ਜਾ ਸਕਦਾ। ਜੇਕਰ ਤੁਹਾਡਾ ਆਚਰਣ ਨਾਮ ਦੇ ਮੁਤਾਬਕ ਹੈ, ਲੋਕਾਂ ਨਾਲ ਵਿਵਹਾਰ ਨਾਮ ਨਿਯਮਾਂ ਦੇ ਮੁਤਾਬਕ ਹੈ, ਤਾਂ ਤੁਸੀਂ ਨਾਮ ਰੰਗ ਵਿੱਚ ਰੰਗੇ ਹੋਏ।
ਜਿਨ੍ਹਾਂ ਦੇ ਆਚਰਣ ਜਾਂ ਵਿਹਾਰ ਵਿੱਚੋਂ ਨਾਮ ਨਹੀਂ ਝਲਕਦਾ, ਫਿਰ ਉਹਨਾਂ ਦਾ ਨਾਮ ਸੁਣਿਆ ਜਾਂ ਜਪਿਆ ਸਿਰਫ ਕਰਮ ਕਾਂਡ ਹੀ ਹੈ। ਤੋ ਗੱਲ ਹੋ ਰਹੀ ਸੀ ਕਿਸਮਤ ਦੀ। ਸੋ ਖਾਨਦਾਨੀ ਬਿਮਾਰੀ ਵੀ ਮਿਲ ਜਾਂਦੀ ਕਈ ਤਰ੍ਹਾਂ, ਇਸੇ ਤਰ੍ਹਾਂ ਜ਼ਿੰਦਗੀ ਵਿੱਚ ਕਈ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਸਕਦਾ, ਜਿਵੇਂ ਅੱਜ ਕੱਲ੍ਹ ਅਸੀਂ ਕਰੋਨਾ ਦਾ ਸਾਹਮਣਾ ਕਰ ਰਹੇ ਹਾਂ। ਠੀਕ ਹੈ ਨਾ ਜੀ। ਅਸੀਂ ਕਿਸਮਤ ਕਿਸ ਨੂੰ ਕਹਿੰਦੇ ਹਾਂ? ਜੇਕਰ ਬੱਚਾ ਪਾਸ ਨਹੀਂ ਹੋਇਆ, ਕਿਸਮਤ। ਕਿਤੇ ਦਾਖਲਾ ਨਹੀਂ ਮਿਲਿਆ, ਕਿਸਮਤ। ਕੰਮ ਨਹੀਂ ਚੱਲਿਆ, ਕਿਸਮਤ। ਇਸ ਤਰ੍ਹਾਂ ਹੋਰ ਵੀ ਬਹੁਤ ਕੁਝ ਆਪਾਂ ਕਹਿੰਦੇ ਹਾਂ। ਹੁਣ ਵਿਚਾਰ ਕਰਦੇ ਹਾਂ, ਤੁਸੀਂ ਗਰੀਬ ਘਰ ਵਿੱਚ ਪੈਦਾ ਹੋਏ, ਕਿਸਮਤ, ਪਰ ਤੁਸੀਂ ਆਪਣੀ ਮਿਹਨਤ ਨਾਲ ਅਮੀਰ ਬਣ ਸਕਦੇ ਹੋ, ਇਹ ਤੁਹਾਡੇ ਆਪਣੇ ਹੱਥ ਵਿੱਚ ਹੈ। ਸਰੀਰਕ ਕਮੀ ਹੋਣ ਦੇ ਬਾਵਜੂਦ ਤੁਸੀਂ ਦੂਸਰਿਆਂ ਨਾਲੋਂ ਵੱਧ ਕਾਮਯਾਬ ਤੇ ਖੁਸ਼ਹਾਲ ਜੀਵਨ ਬਤੀਤ ਕਰ ਸਕਦੇ ਹੋ। ਇਸ ਦੀਆਂ ਕਈ ਉਦਾਹਰਨਾਂ ਮੌਜੂਦ ਹਨ। ਸਾਡੇ ਸ਼ਹਿਰ ਵਿੱਚ ਗੌਰਮੈਂਟ ਕਾਲਜ ਹੁਸ਼ਿਆਰਪੁਰ ਵਿੱਚ ਐਲਡੀ ਪਰਦੇਸੀ ਨਾਮ ਦੇ ਮਿਊਜ਼ਿਕ ਦੇ ਪ੍ਰੋਫੈਸਰ ਸਨ, ਜੋ ਕਲਾਸ 1 ਅਫਸਰ ਸੇਵਾ ਮੁਕਤ ਹੋਏ ਸਨ। ਇਹਨਾਂ ਨੂੰ ਅੱਖਾਂ ਤੋਂ ਬਿਲਕੁਲ ਦਿਖਾਈ ਨਹੀਂ ਸੀ ਦਿੰਦਾ। ਤੇ ਇਹ ਹੈ ਜੀ, ਸਮਝ ਆ ਗਿਆ, ਕੁਦਰਤੀ ਮਿਲਣ ਵਾਲੀ ਸਰੀਰਕ ਬਣਤਰ, ਅਕਲ ਜਾਂ ਮਾਪੇ ਅਤੇ ਘਰੇਲੂ ਹਾਲਾਤ ਆਦਿਕ ਨੂੰ ਹੀ ਕਿਸਮਤ ਕਿਹਾ ਜਾ ਸਕਦਾ ਹੈ। ਕੀ ਸਮਝ ਆਇਆ? ਕਿ ਸਰੀਰਕ ਬਣਤਰ, ਅਕਲ ਜਾਂ ਮਾਪੇ ਅਤੇ ਘਰੇਲੂ ਹਾਲਾਤ ਆਦਿਕ, ਇਹ ਹੀ ਹੈ ਕਿਸਮਤ ਆਪਾਂ ਕਹਿ ਸਕਦੇ। ਇਸ ਤੋਂ ਅਸੀਂ ਇੱਕ ਸਵਾਲ ਦਾ ਜਵਾਬ ਕੀ ਲੱਭਣਾ ਹੈ? ਉਹ ਸਵਾਲ ਹੈ ਕਿ ਜੇਕਰ ਇਨਸਾਨ ਦੇ ਆਪਣੇ ਹੱਥਾਂ ਵਿੱਚ ਕੁਝ ਵੀ ਕਰਨਾ ਸੰਭਵ ਨਹੀਂ ਹੈ, ਤਾਂ ਕੋਈ ਇਨਸਾਨ ਪਾਪੀ ਜਾਂ ਪੁੰਨੀ ਕਿਵੇਂ ਹੋ ਸਕਦਾ? ਇਹ ਅਸੀਂ ਬਾਣੀ ਦੇ ਵਿੱਚ ਕਈ ਵਾਰੀ ਸ਼ਬਦ ਆਉਂਦੇ ਆ, ਅਸੀਂ ਪੜ੍ਹਦੇ ਹਾਂ, ਜਿਨ੍ਹਾਂ ਦੇ ਵਿੱਚ ਇਹ ਗੱਲ ਕਹੀ ਹੁੰਦੀ ਆ ਬਈ ਮਨੁੱਖ ਜੋ ਕੁਛ ਕਰਦਾ ਹੈ ਉਹਦੇ ਆਪਣੇ ਹੱਥ ਵੱਸ ਕੁਛ ਨਹੀਂ ਹੈ, ਜੋ ਕੁਛ ਵੀ ਕਰਨਾ ਕਰਾਉਣਾ ਹੈ ਉਹ ਪਰਮਾਤਮਾ ਨੇ ਕਰਨਾ ਕਰਾਉਣਾ ਹੁੰਦਾ। ਬੰਦਾ ਜਿਹੜਾ ਇੱਕ ਕਠਪੁਤਲੀ ਹੈ, ਇੱਕ ਕਠਪੁਤਲੀ ਦੇ ਤੌਰ ਤੇ ਹੀ ਹੈ, ਉਹਦੇ ਆਪਣੇ ਹੱਥ ਵੱਸ ਕੁਛ ਵੀ ਨਹੀਂ ਹੈ। ਤੋ ਇਹ ਬਾਣੀ ਦੇ ਵਿੱਚ ਬਹੁਤ ਜਗ੍ਹਾ ਇਹ ਜਿਹੜੀ ਚੀਜ਼ ਹੈ ਇਹ ਲਿਖੀ ਹੋਈ ਹੈ ਵੀ ਧੁਰ ਕਰਮ ਜਿਹੜੇ ਧੁਰੇ ਲਿਖੇ ਹੁੰਦੇ ਆ ਉਹਦੇ ਮੁਤਾਬਕ ਬੰਦਾ ਜਿਹੜਾ ਜੋ ਵੀ ਕਰਦਾ ਹੈ। ਤੋ ਇਹਦੇ ਬਾਰੇ ਗੁਰਬਾਣੀ 'ਚ ਬਹੁਤ ਜਗ੍ਹਾ 'ਤੇ ਬਹੁਤ ਕੁਝ ਲਿਖਿਆ ਹੋਇਆ, ਆਪਾਂ ਥੋੜ੍ਹਾ ਥੋੜ੍ਹਾ ਇਹ ਉਸਨੂੰ ਸੁਣ ਲੈਂਦੇ ਹਾਂ, ਕਿਉਂਕਿ ਕਾਫੀ ਹੈ, ਕਾਫੀ ਹੈ, ਇਸ ਕਰਕੇ ਅਸੀਂ ਥੋੜ੍ਹਾ ਥੋੜ੍ਹਾ ਸੁਣ ਲੈਂਦੇ ਹਾਂ, ਸੁਣ ਕੇ ਸਮਝ ਆ ਹੀ ਜਾਣਾ, ਕਿਉਂਕਿ ਆਮ ਬੰਦੇ ਨੇ ਤਾਂ ਇਹ ਜੋ ਸਬਜੈਕਟ ਹੈ ਸੁਣਨਾ ਵੀ ਨਹੀਂ ਹੈ, ਖਾਸ ਜਿਨ੍ਹਾਂ ਨੇ ਗੁਰਬਾਣੀ ਦੀ ਸੋਝੀ ਹੈ ਉਹਨਾਂ ਨੇ ਸਮਝਣਾ। ਸਲੋਕ ਕਿਰਤ ਕਮਾਵਣ ਸ਼ੁਭ ਸ਼ੁਭ ਕੀਨੇ ਤਿੰਨ ਪ੍ਰਭ ਆਪ, ਪਸ਼ੂ ਆਪਣ ਹਾਂ ਹਾਂ ਕਰੇ ਨਾਨਕ ਬਿਨ ਹਰ ਕਹਾਂ ਕਮਾਤ। ਤੋ ਇਹ ਹੈ ਕਿਰਤ ਕਮਾਵਣ ਸ਼ੁਭ ਸ਼ੁਭ ਕੀਨੇ ਤਿੰਨ ਪ੍ਰਭ ਆਪ, ਜਿਉਂ ਨਚਾਏ ਤਿਉਂ ਤਿਉਂ ਨੱਚਣ ਸਿਰ ਸਿਰ ਕਿਰਤ ਵਿਹਾਣੀਆਂ, ਜਿਸ ਕਰਣਾ ਸੋ ਕਰ ਕਰ ਵੇਖੈ ਕੋਈ ਨਾ ਮਿਟੇ ਸੱਚੇ ਲਿਖੇ, ਆਪੇ ਕਰੇ ਕਰਾਏ ਆਪੇ ਆਪੇ ਦੇ ਵਡਿਆਈ ਹੈ। ਤੋ ਮਾਥੇ ਜੋ ਤੋ ਲਿਖਿਆ ਸੋ ਮੇਟ ਨਾ ਸਕੇ ਕੋਈ, ਨਾਨਕ ਜੋ ਲਿਖਿਆ ਸੋ ਵਰਤਦਾ ਸੋ ਬੁੱਝੇ ਜਿਸਨੂੰ ਨਦਰ ਹੋਏ।
ਜਿਤਨੇ ਪਾਤਸ਼ਾਹ ਸ਼ਾਹ ਰਾਜੇ ਖਾਨ ਉਮਰਾਵ ਸਰਦਾਰ ਹੈ ਤਿੰਨ ਤੇ ਸਭ ਹਰ ਕੇ ਕੀਏ ਜੋ ਕਿਛ ਹਰ ਕਰਾਵੇ ਸੋ ਕੋਈ ਕਰੇ ਸਭ ਹਰ ਕੇ ਅਰਥੀ ਹੈ ਕਰਮ ਸੁਕਰਮ ਕਰਾਏ ਆਪੇ ਇਸ ਜੀਤ ਹੈ ਵਸ ਕਿਛ ਨਾ ਹੈ ਤੋ ਭਾਈ ਮਤ ਕੋਈ ਜਾਣੋ ਕਿਸੀ ਕੇ ਕਿਛ ਹਾਥ ਹੈ ਸਭ ਕਰੇ ਕਰਾਇਆ ਜਗ ਮਗ ਤਾਪ ਸਰਤ ਸਾਪ ਸਭ ਹਰ ਕੇ ਵਸ ਹੈ ਕੋਈ ਲਾਗ ਨਾ ਸਕੇ ਬਿਨ ਹਰ ਕਾ ਲਾਇਆ ਜਿਨ ਕੋ ਤੁਮ ਦਇਆ ਕਰ ਮੇਲੋ ਤੇ ਹਰ ਸੇਵ ਲਗਾਨੇ ਗੁਰ ਕਾ ਸ਼ਬਦ ਰਾਖ ਮਨ ਮਾਹੇ ਨਾਮ ਸਿਮਰ ਚਿੰਤਾ ਸਭ ਜਾਹੇ ਬਿਨ ਭਗਵੰਤ ਨਹੀਂ ਅਨ ਕੋਈ ਮਾਰੇ ਰਾਖੇ ਇੱਕੋ ਸੋਈ ਪੂਰਾ ਨਿਆਉ ਕਰੇ ਕਰਤਾਰ ਆਪਣੇ ਦਾਸ ਕੋ ਰਾਖਨ ਹਾਰ ਤੋ ਕਾਫੀ ਗੱਲ ਜਿਹੜੀ ਸਮਝ ਆਉਂਦੀ ਹੈ ਬਈ ਪਰਮਾਤਮਾ ਹੀ ਕਰਮ ਸੁਕਰਮ ਕਰਾਏ ਆਪੇ ਜੀਤ ਹੈ ਵਸ ਕਿਛ ਨਾ ਹੈ ਤੋ ਇਹ ਹੈ ਭਾਈ ਮਤ ਕੋਈ ਜਾਣੋ ਕਿਸੀ ਕੇ ਕਿਛ ਹਾਥ ਹੈ ਸਭ ਕਰੇ ਕਰਾਇਆ ਤੋ ਹੋਰ ਵੀ ਬਹੁਤ ਹੈ ਜੈਸਾ ਤੂੰ ਕਰੇ ਤੈਸਾ ਕੋ ਹੋਏ ਤੁਝ ਭੈਣ ਦੂਜਾ ਨਾ ਹੀ ਕੋਈ ਜੇਸੀ ਤੂੰ ਮਤ ਦੇ ਤੈਸੀ ਕੋ ਪਾਵੇ ਤੋ ਤਾਂ ਆਪੇ ਪਾਵੇ ਤਿਵੇ ਚਲਾ ਲਾ ਕੀਰਤਨਾ ਮਿੱਟੀ ਹੁਕਮ ਨਾ ਬੂਝੇ ਪਸ਼ੂਆ ਮਾਹੇ ਸਮਾਨਾ ਤੋ ਇਹ ਜਿਹੜੀਆਂ ਚੀਜ਼ਾਂ ਸਾਰੀਆਂ ਹੀ ਨਾ ਬਾਣੀ ਦੇ ਵਿੱਚੋਂ ਸਾਨੂੰ ਮਿਲਦੀਆਂ ਤੇ ਸਮਝ ਆਉਂਦੀ ਆ ਨਾ ਤੇ ਨਾ ਮਿਲੇ ਤੁਰ ਪੁਰਬ ਕਮਾਈ ਇਹ ਦੇ ਲੋ ਇਹ ਜਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿਸ਼ਵਾਸ ਇੱਕ ਨਾ ਹੁਕਮ ਸਮਾਇ ਲੈ ਇੱਕ ਨਾ ਹੁਕਮੇ ਕਰੇ ਬਣਾਸ ਇੱਕ ਨਾ ਪਾਣੀ ਕੱਢ ਲੈ ਇੱਕ ਨਾ ਮਾਇਆ ਵਿੱਚ ਨਿਵਾਸ ਇਹ ਪੇ ਆਖਣਾ ਜਾਪੇ ਜੇ ਕਿਸੇ ਆਣੇ ਰਾਸ ਨਾਨਕ ਗੁਰਮੁਖ ਜਾਣੀਏ ਜਾ ਕੋ ਆਪ ਕਰੇ ਪ੍ਰਕਾਸ਼ ਨਾਨਕ ਜੀ ਉਹ ਪਾਏ ਗਏ ਲਿਖ ਨਾਵੇਂ ਧਰਮ ਬਹਾਲਿਆ ਉੱਥੇ ਸੱਚੇ ਹੀ ਸੱਚ ਨੇ ਬੜੇ ਚੁਣ ਵੱਖ ਕੱਢੇ ਜਿੰਜ ਮਾਲਿਆ ਥਾਂ ਨਾ ਪਾਣ ਕੂੜਿਆ ਨੂੰ ਕਾਲੇ ਦੇਸ਼ ਵਿੱਚ ਚਾਲਿਆ ਤੇਰੇ ਨਾਏ ਦਿੱਤੇ ਸਿੱਜਣ ਕੇ ਹਾਰ ਗਏ ਸੀ ਠੱਕਣ ਵਾਲੇ ਲਿਖ ਨਾਵੇਂ ਧਰਮ ਬਹਾਲਿਆ ਦਿਨ ਰਾਤ ਕਮਾਇੜੋ ਸੋ ਆਇਓ ਮਾਤੇ ਜਿਸ ਪਾਸ ਨਾ ਖੁੰਦੜੋ ਸੋ ਵੇਖੀ ਸਾਤੇ ਸੰਗ ਦੇਖੇ ਕਰਨ ਹਾਰਾ ਕਾਏ ਪਾਪ ਕਮਾਈਏ ਸੁਖੇ ਤੇ ਕੀਜੇ ਨਾਮ ਲੀਜੇ ਨਰਕ ਮੂਲ ਨਾ ਜਾਈਏ ਆਠ ਪਹਿਰ ਹਰ ਨਾਮ ਸਿਮਰੋ ਚਲੇ ਤੇਰੇ ਸਾਥੇ ਭੱਜ ਸਾਧ ਸੰਗਤ ਸਦਾ ਨਾਨਕ ਮਿਟੇ ਦੇਖ ਪਰਮਾਤੇ ਹੁਕਮ ਚਲਾਏ ਆਪਣੇ ਕਰਮ ਵਹਿ ਕਲਾਮ ਸਾਚ ਨਾਨਕ ਸੱਚ ਸੱਚ ਨਾਇ ਸੱਚ ਸਭ ਦੀਵਾਨ ਜੋ ਧਿਰ ਲਿਖਿਆ ਸੋ ਕਰਮ ਕਮਾਏ ਸੇ ਜਨ ਮਿਲੇ ਧੁਰ ਆਪ ਮਿਲਾਏ ਜਿਸ ਆਪ ਭੁਲਾਏ ਸੋਈ ਭੁੱਲੇ ਸੋ ਬੁਝੇ ਜਿਸੇ ਬੁਝਾਏ ਦਾ ਜਾ ਕੇ ਮਸਤ ਧੁਰ ਲਿਖਿਆ ਪਾਇਆ ਤਿਹੀ ਪੁਰਖ ਨਾ ਵਿਆਪੇ ਮਾਇਆ ਜੋ ਧੁਰ ਲਿਖਿਆ ਸੋ ਕਮਾਉਣਾ ਕਰਨਾ ਕਛੂ ਨਾ ਜਾਏ ਗੁਰਮਤੀ ਗਿਆਨ ਰਤਨ ਮਨ ਵਸੇ ਸਭ ਦੇਖਿਆ ਬ੍ਰਹਮ ਸੁਭਾਏ ਧੁਰ ਹਰ ਪ੍ਰਭ ਕਰਦੇ ਲਿਖਿਆ ਸੋ ਮਿਟਣਾ ਨਾ ਜਾਏ ਕੋਈ ਜਾਣ ਨਾ ਭੁੱਲੇ ਭਾਈ ਸੋ ਭੁੱਲੇ ਜਿਸ ਆਪ ਭੁਲਾਏ ਬੁਝੇ ਜਿਸੇ ਬੁਝਾਈ ਸਾਫ ਹੀ ਗੱਲਾਂ ਨੇ ਇਹਦੇ ਵਿੱਚ ਕੋਈ ਜਾਣ ਨਾ ਭੁੱਲੇ ਭਾਈ ਸੋ ਭੁੱਲੇ ਜਿਸ ਆਪ ਭੁਲਾਏ ਬੁਝੇ ਜਿਸੇ ਬੁਝਾਈ ਜਿਹੀ ਤੂੰ ਮਤ ਦੇ ਤੇਹੀ ਕੋ ਪਾਵੇ ਤੁਦ ਆਪੇ ਪਾਵੇ ਤਿਵੇ ਚਲਾਵੇ ਤੋ ਇਹ ਚੀਜ਼ਾਂ ਸੋਈ ਕਰਮ ਕਮਾਵੇ ਪ੍ਰਾਣੀ ਜਿਹਾ ਤੂੰ ਫਰਮਾਏ ਹਰ ਆਪ ਉਪਾਏ ਹਰ ਆਪੇ ਵੇਖੇ ਹਰ ਆਪੇ ਕਰੇ ਕਾਰੇ ਲਾਇਆ ਜੀਓ ਜਿਤ ਜਿਤ ਲਾਵੋ ਤਿਤ ਤਿਤ ਲੱਗਾ ਨਾਨਕ ਕਰਤੇ ਕੀ ਜਾਣੇ ਕਰਤਾ ਰਚਨਾ ਜਹਿ ਜਹਿ ਭਾਣਾ ਤਹਿ ਤਹਿ ਰਾਖੇ ਨਾਨਕ ਸਭ ਕੁਛ ਪ੍ਰਭ ਕੇ ਹੱਥ ਜੋ ਭਾਵੇ ਸੋ ਕਰ ਕਮਾਵੇ ਨਾਨਕ ਦ੍ਰਿਸ਼ਟੀ ਅਵਰ ਨਾ ਆਵੇ ਕਹੋ ਮਾਨਕ ਦੇ ਕਿਆ ਹੋਇਆ ਵੇ ਜੋ ਤਿਸ ਭਾਵੇ ਸੋਈ ਕਰੇ ਜੋ ਉਹਦੇ ਬਿਨ ਦੂਜਾ ਨਾਹੀ ਕੋਈ ਤੂੰ ਕਰਤਾਰ ਕਰੇ ਸੋ ਹੋਏ
ਸਲੋਕ ਕਿਰਤ ਕਮਾਵਣ ਸ਼ੁਭ ਸ਼ੁਭ ਕੀਨੇ ਤਿੰਨ ਪ੍ਰਭ ਆਪ ਪਸ਼ੂ ਆਪਣ ਹਉ ਹਉ ਕਰੇ ਨਾਨਕ ਬਿਨ ਹਰ ਕਹਾਂ ਕਮਾਤ। ਦੇਖੋ ਸਾਫ ਸਾਫ ਜਿਹੜੀਆਂ ਗੱਲਾਂ ਲਿਖੀਆਂ ਸਾਡੇ ਸਮਝ ਆਉਂਦੀਆਂ। ਹੁਣ ਦੇਖੋ ਜਿਸ ਵੇਲੇ ਸਾਡੇ ਵਿਦਵਾਨ ਹੈਗੇ ਨਾ, ਉਹ ਸਾਡੇ ਵਿਦਵਾਨ ਜਿਸ ਵੇਲੇ ਗੱਲ ਕਰਦੇ ਆ, ਜਿਸ ਵੇਲੇ ਤਾਂ ਇਹ ਗੱਲ ਕਰਨਗੇ ਵੀ ਪਰਮਾਤਮਾ ਦੇ ਵੱਸ ਹੈ, ਉਸ ਵੇਲੇ ਸਾਰੇ ਦੇ ਸਾਰੇ ਉਸ ਪ੍ਰਮਾਣ ਦੇ ਕੇ ਸੁਣਾ ਦੇਣਗੇ। ਤੇ ਜਿਸ ਵੇਲੇ ਇਹ ਕਹਿਣਗੇ ਵੀ ਬੰਦਿਆ ਤੇਰੇ ਹੱਥ ਵੱਸ ਹੈ, ਤੂੰ ਚੰਗੇ ਕੰਮ ਕਰ, ਉਹਦੀਆਂ ਕਈ ਐਗਜ਼ਾਮਪਲਾਂ ਦੇਣਗੇ, ਕਈ ਸਟੋਰੀਆਂ ਸੁਣਾਉਣਗੇ, ਕਈ ਦਲੀਲਾਂ ਦੇਣਗੇ, ਦੇ ਕੇ ਇਹ ਸਮਝਾਉਣਗੇ ਬਈ ਬਈ ਬੰਦਿਆ ਤੂੰ ਹੀ ਕਰਨਾ ਜੋ ਕੁਛ ਕਰਨਾ, ਤੇ ਪਰਮਾਤਮਾ ਦੇ ਹੱਥ ਵੱਸ ਕੁਛ ਨਹੀਂ, ਸਾਰਾ ਕੁਛ ਤੇਰੇ ਹੱਥ ਵੱਸ ਹੈ। ਹੁਣ ਇਹ ਦੋ ਚੀਜ਼ਾਂ ਫਸ ਗਏ ਬੰਦਾ। ਇੱਕ ਵਾਰੀ ਤਾਂ ਉਹੀ ਵਿਦਵਾਨ ਇਹ ਗੱਲ ਕਹਿ ਰਿਹਾ ਵੀ ਪਰਮਾਤਮਾ ਨੇ ਜੋ ਕੁਛ ਕਰਨਾ ਕਰਾਉਣਾ, ਦੂਜੀ ਵਾਰੀ ਉਹੀ ਵਿਦਵਾਨ ਕਹਿ ਰਿਹਾ ਬਈ ਬੰਦੇ ਨੇ ਕਰਨਾ ਕਰਾਉਣਾ ਸਭ। ਹੁਣ ਇਨਸਾਨ ਜਿਹੜਾ ਉਹ ਦੁਚਿੱਤੀ ਚ ਪੈ ਗਿਆ ਵੀ ਗੱਲ ਕਿਹੜੀ ਸਹੀ ਹੈ। ਕਦੇ ਵੀ ਇਹਨਾਂ ਦੋਵਾਂ ਚੀਜ਼ਾਂ ਦਾ ਵਿਸ਼ਲੇਸ਼ਣ ਕਰਕੇ ਕੋਈ ਨਹੀਂ ਸਮਝ ਆਉਂਦਾ ਵੀ ਗੱਲ ਸਹੀ ਕੀ ਹੈ। ਤੇ ਜੇ ਕਿਤੇ ਮੇਰੇ ਵਰਗਾ ਕੋਈ ਸਵਾਲ ਪੁੱਛ ਲਿਆ ਉਹਦੇ ਗਲ ਪੈ ਜਾਂਦੇ ਆ। ਆਹ ਦੇਖੋ ਜੀ, ਡਾਕਟਰ ਸਾਹਿਬ ਨੇ ਆਹ ਗੱਲ ਪੁੱਛੀ, ਤੋ ਤੁਸੀਂ ਵੀ ਸਾਰੇ ਸੁਣ ਰਹੇ ਹੋ, ਦੇਖੋ ਗੱਲ ਬਣਦੀ ਤਾਂ ਹੈ ਨਾ, ਇਹ ਤਾਂ ਨਹੀਂ ਹੈ ਵੀ ਗੱਲ ਹੀ ਨਹੀਂ ਬਣਦੀ ਹੈਗੀ ਜਿਹੜੀ ਅਸੀਂ ਪੁੱਛ ਰਹੇ ਹਾਂ। ਤੋ ਇਹਨਾਂ ਨੂੰ ਵੀ ਆਪਾਂ ਸਮਝਾਂਗੇ ਵੀ ਇਹ ਹੈ ਕੀ, ਅਸੀਂ ਵਿਸ਼ਲੇਸ਼ਣ ਕਰਾਂਗੇ ਜੇ ਨਹੀਂ ਕਰਦਾ ਕੋਈ, ਯਤਨ ਕਰਾਂਗੇ ਵਿਸ਼ਲੇਸ਼ਣ ਕਰਨ ਦਾ, ਜਿੱਥੋਂ ਤੱਕ ਹੋ ਸਕਿਆ ਕਰਾਂਗੇ, ਜਿੱਥੇ ਨਹੀਂ ਹੁੰਦਾ ਫਿਰ ਉੱਥੇ ਹੱਥ ਖੜੇ ਹੈ, ਉੱਥੇ ਸਾਧ ਸਿੰਘ ਜੀ ਤੁਸੀਂ ਆਪ ਕਰ ਲੈਣਾ ਹੈ ਨਾ, ਤੁਸੀਂ ਵੀ ਕਰਨਾ ਨਾ ਕੁਛ ਨਾ ਕੁਛ, ਤੁਸੀਂ ਆਪ ਵੀ ਕਰਿਓ ਹੈ ਨਾ, ਸਾਰਾ ਮੇਰੇ ਕੋਲੋਂ ਤਾਂ ਹੋਣਾ ਨਹੀਂ ਹੈ ਨਾ। ਤੋ ਇਹ ਆ ਵੀ ਕਿਸਮਤ ਹੈ। ਤੋ ਇਹ ਸਵਾਲ ਅਸੀਂ ਵਿਦਵਾਨ ਸਾਡੇ ਹੈਗੇ ਬਹੁਤ ਵੱਡੇ ਵਿਦਵਾਨ, ਉਹਨਾਂ ਨਾਲ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਅਸੀਂ ਇਹ ਗੱਲ ਕਹਿਣੀ ਆ ਵੀ ਆਪਣੇ ਹਉਮੈ ਦਾ ਇਲਾਜ ਕਰਨ ਦੇ ਲਈ ਮੈਂ ਕੁਛ ਨਹੀਂ ਕਰ ਸਕਦਾ, ਜੋ ਕੁਛ ਹੈ ਵੀ ਪਰਮਾਤਮਾ ਦੀ ਬਖਸ਼ਿਸ਼ ਨਾਲ ਹੀ ਹੋ ਰਿਹਾ। ਤੇ ਆਮ ਲੋਕ ਕਹਿ ਦਿੰਦੇ ਹਨ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਦੂਜੀ ਗੱਲ ਇਹ ਸਮਝਣੀ ਆ ਵੀ ਮੇਰੇ ਹੱਥ ਵਿੱਚ ਕੁਝ ਨਹੀਂ ਹੈ, ਜੋ ਕੁਝ ਵੀ ਕਰ ਰਿਹਾ ਪਰਮਾਤਮਾ ਦੀ ਮਰਜ਼ੀ ਹੈ, ਐਸਾ ਨਹੀਂ ਹੈ। ਬੰਦੇ ਕਹਿ ਦਿੰਦੇ ਵੀ ਮੈਂ ਸ਼ਰਾਬ ਪੀ ਰਿਹਾ, ਮੈਂ ਗਲਤ ਕੰਮ ਕਰ ਰਿਹਾ, ਵੀ ਹੁਕਮ ਜੀ ਆ ਪਰਮਾਤਮਾ ਦੀ ਇੱਛਾ ਹੈ ਤਾਂ ਮੈਂ ਲੱਗਾ ਹੈ ਨਾ, ਇਸ ਤਰ੍ਹਾਂ ਨਾਲ। ਤੇ ਐਸਾ ਨਹੀਂ ਹੈ। ਹੁਕਮ ਦਾ ਅਰਥ ਹੈ ਨਿਯਮ ਜਾਂ ਕਾਨੂੰਨ, ਜੋ ਵੀ ਸ੍ਰਿਸ਼ਟੀ ਵਿੱਚ ਹੋ ਰਿਹਾ ਸਭ ਅਕਾਲ ਪੁਰਖ ਦੇ ਬਣਾਏ ਨਿਯਮਾਂ ਅਨੁਸਾਰ ਹੋ ਰਿਹਾ। ਸੋ ਹੁਕਮ ਨਿਯਮ ਹਨ, ਨਾ ਕਿ ਆਰਡਰ ਜਾਂ ਆਦੇਸ਼। ਮੈਨੂੰ ਸਮਝ ਨਹੀਂ ਕਿਉਂ ਵਿਦਵਾਨ ਜਾਣਦੇ ਹਨ ਪਰ ਸੰਗਤ ਨੂੰ ਕਿਉਂ ਨਹੀਂ ਦੱਸਦੇ ਕਿ ਹੁਕਮ ਦਾ ਅਰਥ ਨਿਯਮ ਜਾਂ ਕਾਨੂੰਨ ਹੈ। ਸ਼ਾਇਦ ਆਪਣੀ ਸਹੂਲਤ ਲਈ ਕੋਈ ਰਸਤਾ ਰੱਖਣਾ ਚਾਹੁੰਦੇ ਹਨ। ਬਹੁਤੀ ਜਿਹੜੀ ਗੱਲ ਸਪਸ਼ਟ ਨਹੀਂ ਨਾ ਕਰਦੇ, ਉਹ ਇਸੇ ਕਰਕੇ ਨਹੀਂ ਕਰਦੇ ਬਈ ਆਪਣੇ ਲਈ ਬਚਣ ਦਾ ਇੱਕ ਰਸਤਾ ਰੱਖਿਆ ਹੁੰਦਾ ਉਹਨਾਂ ਨੇ, ਕਿਉਂਕਿ ਨਿਯਮ ਜਾਂ ਕਾਨੂੰਨ ਮੰਨਣ ਨਾਲ ਅੱਗੇ ਵੀ ਸੱਚ ਦੱਸਣਾ ਪਏਗਾ, ਜੋ ਅਸਲ ਵਿੱਚ ਔਖਾ ਕੰਮ ਹੈ। ਜਿੰਨੇ ਸਮੇਂ ਵਿੱਚ ਅਸੀਂ ਕਿਸੇ ਚੋਰ ਦੀ ਕਹਾਣੀ ਸੁਣਾ ਸਕਦੇ ਹਾਂ, ਇਹ ਚੋਰ ਦੀ ਕਹਾਣੀ ਆਮ ਕਰਕੇ ਸੁਣਾਈ ਜਾਂਦੀ ਹੈ, ਸੁਣਾ ਸਕਦੇ ਹਾਂ, ਉਨੇ ਸਮੇਂ ਵਿੱਚ ਹੁਕਮ ਨੂੰ ਨਿਯਮ ਕਿਉਂ ਨਹੀਂ ਦੱਸ ਸਕਦੇ। ਇਹ ਉਹਨਾਂ ਦੀ ਗੱਲ ਵੀ ਇੱਕ ਚੋਰ ਦੀ ਕਹਾਣੀ ਸੁਣਾ ਦਿੰਦੇ ਆ ਬਈ ਇੱਕ ਚੋਰ ਸੀਗਾ,
ਉਹਨੂੰ ਅਦਾਲਤ ਚ ਲਗਾਇਆ। ਉਹ ਜੱਜ ਨੂੰ ਕਹਿੰਦਾ ਜੀ ਮੈਂ ਤਾਂ ਕੁਛ ਨਹੀਂ ਕੀਤਾ, ਮੇਰੇ ਕੋਲ ਤਾਂ ਪਰਮਾਤਮਾ ਨੇ ਕਰਾਇਆ। ਤੇ ਜੱਜ ਨੇ ਵੀ ਕਹਿਤਾ ਵੀ ਚੱਲ ਤੈਨੂੰ ਆ ਸਜ਼ਾ ਦਿੱਤੀ ਹੈ, ਮੈਨੂੰ ਵੀ ਮੇਰੇ ਵੀ ਬਸ ਕੁਛ ਨਹੀਂ ਪਰਮਾਤਮਾ ਨੇ ਕਰਾਇਆ। ਠੀਕ ਹੈ ਜੀ, ਤੇ ਇਹਦੇ ਨਾਲ ਸਾਡਾ ਮਸਲਾ ਨਹੀਂ ਹੱਲ ਹੋਇਆ। ਸਾਨੂੰ ਉਹ ਜਿਹੜੀ ਗੱਲ ਹੈ ਉਹ ਉੱਥੇ ਦੀ ਉੱਥੇ ਸਾਡੀ ਖੜੀ ਰਹਿੰਦੀ ਆ। ਉਸ ਨੂੰ ਸਮਝਾਉਣਾ ਵੀ ਬਣਦਾ ਵੀ ਹੁਕਮ ਦਾ ਅਰਥ ਜਿਹੜਾ ਨਿਯਮ ਹੁੰਦਾ, ਨਿਯਮ ਦੇ ਵਿੱਚ ਹੈ ਸਾਰਾ ਕੁਛ ਨਾ, ਨਿਯਮ ਦੇ ਵਿੱਚ ਜੋ ਕੁਛ ਹੁੰਦਾ। ਤੋ ਸਮਝ ਆ ਗਈ ਹੈ ਵੀ ਸ੍ਰਿਸ਼ਟੀ ਵਿੱਚ ਜੋ ਵੀ ਹੋ ਰਿਹਾ ਵਾਹਿਗੁਰੂ ਦੇ ਨਿਯਮਾਂ ਅਨੁਸਾਰ ਹੀ ਹੋ ਰਿਹਾ ਹੈ। ਤੋ ਜਿਵੇਂ ਵਿਦਵਾਨ ਦੱਸਦੇ ਆ ਵੀ ਸਭ ਮਾਲਕ ਦੀ ਬਖਸ਼ਿਸ਼ ਹੈ, ਧੁਰ ਕਰਨ ਦਾ ਮਤਲਬ ਵੀ ਹੈ, ਮੇਰੇ ਰਾਮ ਰਾਏ ਮੁਝ ਤੇ ਕਛੂ ਨਾ ਹੋਈ, ਆਪੇ ਕਰਤਾ ਆਪ ਕਰਾਏ, ਸਰਵ ਨਿਰੰਤਰ ਸੋਈ ਰਹਾਓ। ਤੋ ਇਸਦੇ ਨਾਲ ਪ੍ਰਮਾਣ ਵੀ ਆਪਾਂ ਨੇ ਲਏ ਸੀ, ਕੀਤਾ ਕਰਨਾ ਸਰਵ ਰਜਾਈ। ਤੋ ਇਹਦੇ ਅਰਥ ਵੀ ਜਿਹੜੇ ਆ ਮੈਨੂੰ ਇਹੀ ਦੱਸੇ ਗਏ ਸੀਗੇ ਵੀ ਸਭ ਆਪ ਜੀ ਦੀ ਬਖਸ਼ਿਸ਼ ਨਾਲ ਹੀ ਹੈ, ਉਹਦਾ ਜੋ ਵੀ ਹੈ ਮੈਂ ਭਗਤੀ ਕਰ ਰਿਹਾ ਕੁਛ ਵੀ ਹੈ। ਦੋ ਗੱਲਾਂ ਸਾਡੇ ਸਮਝ ਆ ਗਈਆਂ ਇਹ, ਇੱਕ ਤਾਂ ਇਹ ਆ ਗਈ ਬਈ ਹੁਕਮ ਜਿਹੜਾ ਉਹਦਾ ਮਤਲਬ ਨਿਯਮ ਆ, ਨਿਯਮ ਦੇ ਅਨੁਸਾਰ ਹੁੰਦਾ ਜੋ ਕੁਛ ਹੁੰਦਾ ਨਾ, ਪਰਮਾਤਮਾ ਦਾ ਹੁਕਮ ਦਾ ਮਤਲਬ ਪਰਮਾਤਮਾ ਦੇ ਨਿਯਮਾਂ ਅਨੁਸਾਰ ਹੁੰਦਾ। ਦੂਜਾ ਇਹ ਆ ਵੀ ਆਪਣੀ ਹਉਮੈ ਖਤਮ ਕਰਨ ਲਈ ਅਸੀਂ ਇਹ ਕਹਿਣਾ ਆ ਵੀ ਮੈਂ ਨਹੀਂ ਕੁਛ ਕਰ ਰਿਹਾ, ਜੋ ਕੁਛ ਹੈ ਪਰਮਾਤਮਾ ਤੁਸੀਂ ਕਰਵਾ ਰਹੇ ਹਾਂ। ਤੀਸਰੀ ਗੱਲ ਆ ਜਾਂਦੀ ਹੈ ਇਨਸਾਨ ਵਿੱਚ ਜੋ ਸਮਰੱਥਾ ਜਾਂ ਸ਼ਕਤੀ ਜਾਂ ਤਾਣ ਹੈ ਉਹ ਸਭ ਅਕਾਲ ਪੁਰਖ ਨੇ ਬਖਸ਼ਿਸ਼ ਕੀਤਾ ਹੈ, ਜਿਸ ਦੁਆਰਾ ਅਸੀਂ ਕੋਈ ਵੀ ਧਰਮ ਕਰਮ ਕਰ ਸਕਦੇ ਹਾਂ। ਜੇਕਰ ਇਹ ਸਮਰੱਥਾ ਸਾਨੂੰ ਨਾ ਮਿਲਦੀ ਤਾਂ ਅਸੀਂ ਕੋਈ ਪਰਮਾਤਮਾ ਧਰਮ ਕਰਮ ਨਹੀਂ ਸੀ ਕਰ ਸਕਦੇ। ਤੋ ਸਭ ਦੀ ਪਹਿਲੀ ਬਖਸ਼ਿਸ਼ ਜਾਂ ਕਿਰਪਾ ਹੈ ਕਿ ਸਾਨੂੰ ਮਨੁੱਖਾ ਜਨਮ ਮਿਲਿਆ, ਦੂਸਰਾ ਹੈ ਕਿ ਸਾਨੂੰ ਬੁੱਧੀ ਮਿਲੀ ਹੈ। ਜਿਹੜੇ ਮਾਨਸਿਕ ਤੌਰ ਤੇ ਕਮਜ਼ੋਰ ਹੁੰਦੇ ਹਨ ਉਹ ਧਰਮ ਕਰਮ ਨਹੀਂ ਕਰ ਸਕਦੇ। ਤੀਸਰਾ ਹੈ ਕਿ ਸਾਡੀਆਂ ਗਿਆਨ ਇੰਦਰੀਆਂ ਕੰਨ ਅੱਖ ਅਤੇ ਜੀਭ ਆਦਿ ਕੰਮ ਕਰਦੇ, ਜਿਹਨਾਂ ਦੁਆਰਾ ਅਸੀਂ ਪੜ੍ਹ ਸੁਣ ਤੇ ਗਾ ਸਕਦੇ ਹਾਂ। ਤੇ ਚੌਥਾ ਹੈ ਕਿ ਅਸੀਂ ਸਰੀਰਕ ਤੌਰ ਤੇ ਇੰਨੇ ਅਪੰਗ ਨਹੀਂ ਹਾਂ ਕਿ ਅਸੀਂ ਗੁਰਦੁਆਰੇ ਜਾ ਸਕੀਏ ਜਾਂ ਚੱਲ ਫਿਰ ਸਕੀਏ। ਇਸ ਲਈ ਇਹ ਸਾਰਾ ਕੁਝ ਵੀ ਅਕਾਲ ਪੁਰਖ ਦਾ ਕਰਮ ਹੈ ਜੋ ਬਾਣੀ ਵਿੱਚ ਲਿਖਿਆ ਧੁਰ ਕਰਮ ਜਿਹਨਾਂ ਕੋ ਦੁੱਧ ਪਾਇਆ। ਸੋ ਇਹ ਵਾਹਿਗੁਰੂ ਦੀ ਕਿਰਪਾ ਹੈ ਜਿਸ ਤੋਂ ਬਗੈਰ ਅਸੀਂ ਬੇਬਸ ਹੁੰਦੇ ਹਾਂ। ਤੋ ਇਹ ਹੈ ਚੀਜ਼, ਅਸੀਂ ਭਾਵ ਜਾਂ ਕਿਸਮਤ ਨੂੰ ਸਮਝ ਲਿਆ ਹੈ, ਸਮਰੱਥਾ ਜਾਂ ਕਿਰਪਾ ਨੂੰ ਵੀ ਸਮਝ ਲਿਆ ਹੈ। ਇਸ ਤੋਂ ਬਾਅਦ ਕਰਮ ਦੀ ਗੱਲ ਆ ਜਾਂਦੀ ਹੈ, ਜੋ ਇਨਸਾਨ ਨੇ ਆਪਣੀ ਇੱਛਾ ਨਾਲ ਕਰਨੇ ਹਨ, ਜਿਸ ਦਾ ਜ਼ਿੰਮੇਵਾਰ ਇਨਸਾਨ ਆਪ ਹੁੰਦਾ ਹੈ। ਇਹਨਾਂ ਕੀਤੇ ਕਰਮਾਂ ਦੁਆਰਾ ਹੀ ਅਸੀਂ ਪਰਮਾਤਮਾ ਦੇ ਨੇੜੇ ਜਾਂ ਦੂਰ ਹੁੰਦੇ ਹਨ। ਇਹਨਾਂ ਦੁਆਰਾ ਹੀ ਸਾਨੂੰ ਨਰਕਾਂ ਵਾਲਾ ਜੀਵਨ ਜਾਂ ਸਵਰਗ ਵਾਲਾ ਜੀਵਨ ਬਤੀਤ ਕਰਨੇ ਨੂੰ ਮਿਲਦਾ ਹੈ। ਅੱਜ ਅਸੀਂ ਚੰਗਾ ਕਰਮ ਕਰਦੇ ਹਾਂ ਤਾਂ ਇਸ ਦਾ ਫਲ ਆਉਣ ਵਾਲੇ ਜੀਵਨ ਵਿੱਚ ਮਿਲਦਾ ਹੈ। ਇਸ ਨੂੰ ਬਾਣੀ ਵਿੱਚ ਲੋਕ ਪਰਲੋਕ ਇੱਥੇ ਉੱਥੇ ਸਵਰਗ ਨਰਕ ਆਦਿਕ ਲਿਖਿਆ ਹੋਇਆ ਮਿਲਦਾ ਹੈ। ਤੋ ਅਜੇ ਵੀ ਸਾਡੇ ਜਿਹੜੇ ਹੈ ਨਾ ਮਨਾਂ ਦੇ ਵਿੱਚ ਕਾਫੀ ਸਮਾਲ ਭੁੰਨਣੇ ਹਨ ਕਿ ਨਹੀਂ, ਇਨਸਾਨ ਦੇ ਹੱਥ ਵਿੱਚ ਕੁਝ ਨਹੀਂ ਹੈ, ਜੋ ਵੀ ਕਰਮ ਕਰ ਰਿਹਾ ਪਰਮਾਤਮਾ ਹੀ ਕਰਵਾ ਰਿਹਾ ਹੈ। ਤੇ ਚਲੋ ਮੰਨ ਲਓ ਸਾਰਾ ਕੁਝ ਜੋ ਅਸੀਂ ਕਰਦੇ ਹਾਂ ਪਰਮਾਤਮਾ ਹੀ ਕਿਹਾ ਰਿਹਾ, ਤਾਂ ਫਿਰ ਸਵਾਲ ਪੈਦਾ ਹੁੰਦਾ ਹੈ ਜੇਕਰ ਇਨਸਾਨ ਆਪਣੀ ਇੱਛਾ ਨਾਲ ਕੁਝ ਨਹੀਂ ਕਰ ਸਕਦਾ ਤਾਂ ਕੋਈ ਇਨਸਾਨ ਜਾਂ ਪਾਪੀ ਜਾਂ ਪੁੰਨੀ ਕਿਵੇਂ ਹੋ ਸਕਦਾ, ਜਦਕਿ ਬਾਣੀ ਵਿੱਚ ਲਿਖਿਆ ਪੁੰਨੀ ਪਾਪੀ ਆਖਣਾ ਹੈ ਕਰਨਾ ਲਿਖ ਲੈ ਜਾ। ਜੇ ਮੰਨ ਲਈਏ ਸਾਰਾ ਕੁਝ ਇਨਸਾਨ ਪਰਮਾਤਮਾ ਦੀ ਇੱਛਾ ਨਾਲ ਹੀ ਕਰਦਾ ਹੈ ਤਾਂ ਗੁਰੂ ਸਾਹਿਬਾਨ ਨੂੰ ਕੀ ਲੋੜ ਸੀ ਉਹ ਸਭ ਨੂੰ ਸਿੱਖਿਆ ਦਿੰਦੇ ਕਿ ਇਸ ਤਰ੍ਹਾਂ ਨਾਲ ਕਰੋ ਇਸ ਤਰ੍ਹਾਂ ਨਾਲ ਨਾ ਕਰੋ। ਫਿਰ ਤਾਂ ਪਰਮਾਤਮਾ ਦੀ ਇੱਛਾ ਦੇ ਵਿਰੁੱਧ ਕਰਮ ਕਰਨ ਵਾਲੀ ਗੱਲ ਹੋ ਜਾਂਦੀ ਹੈ।
ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ ਹੋਈ ਬਾਣੀ ਸਾਨੂੰ ਬਹੁਤ ਕੁਝ ਕਰਨ ਤੋਂ ਰੋਕਦੀ ਹੈ ਤੇ ਬਹੁਤ ਕੁਝ ਕਰਨ ਦੀ ਸਿੱਖਿਆ ਦਿੰਦੀ ਹੈ, ਤਾਂ ਕਿ ਅਸੀਂ ਇੱਕ ਸਫਲ ਜੀਵਨ ਬਤੀਤ ਕਰ ਸਕੀਏ। ਜਿਸ ਨੂੰ ਬਾਣੀ ਵਿੱਚ ਤਰਨਾ, ਭਾਵਜਲ ਤਰਨਾ ਜਾਂ ਸੰਸਾਰ ਸਮੁੰਦਰ ਨੂੰ ਤਰਨਾ ਪਾਰ ਕਰਨਾ ਲਿਖਿਆ ਮਿਲਦਾ ਹੈ। ਜਿਵੇਂ ਗੁਰੂ ਸਾਹਿਬ ਪਹਿਲਾਂ ਵੀ ਸਾਥ ਦਿੰਦੇ ਆ ਤੇ ਇਹ 4, 10, 18 ਹੈ ਸ਼ਾਇਦ ਉਸ ਤਰੀਕੇ ਹੁਣ ਦਰਬਾਰ ਸਾਹਿਬ ਤੋਂ ਮੁੱਖ ਵਾਕ ਜਿਹੜੇ ਉਸੇ ਵੇਲੇ ਚੱਲ ਰਹੇ ਜਿਸ ਵੇਲੇ ਮੈਂ ਸਬਜੈਕਟ ਲਿਖ ਰਿਹਾ ਹਾਂ। ਤਲੰਗ ਮਹੱਲਾ ਦੂਜਾ, ਤਲੰਗ ਘਰ ਦੂਜਾ ਮਹੱਲਾ ਪੰਜਵਾਂ, ਤੁਧ ਬਿਨ ਦੂਜਾ ਨਾਹੀਂ ਕੋਈ, ਤੂੰ ਕਰਤਾਰ ਕਰੇ ਸੋ ਹੋਏ, ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਹੇ ਪ੍ਰਭੂ ਤੇਰੇ ਤੋਂ ਬਿਨਾਂ ਹੋਰ ਕੋਈ ਦੂਜਾ ਕੁਝ ਕਰ ਸਕਣ ਵਾਲਾ ਨਹੀਂ ਹੈ, ਸਾਰੀ ਸ੍ਰਿਸ਼ਟੀ ਤੇਰੇ ਹੁਕਮ ਭਾਵ ਨਿਯਮ ਕਾਨੂੰਨਾਂ ਅਨੁਸਾਰ ਚੱਲਦੀ ਹੈ, ਤੇਰੀ ਬਖਸ਼ਿਆ ਹੋਇਆ ਜੋਰ ਭਾਵ ਸਮਰੱਥਾ ਹੈ, ਤੇਰਾ ਹੀ ਸਹਾਰਾ ਹੈ, ਇਸ ਲਈ ਜੀਵ ਨੂੰ ਹੁਕਮ ਵਿੱਚ ਹੀ ਚੱਲਣਾ ਭਾਵ ਜੀਵਨ ਬਤੀਤ ਕਰਨਾ ਚਾਹੀਦਾ। ਤੋ ਇਹ ਸਾਰੇ ਸ਼ਬਦ ਵਿੱਚ ਵਿਸ਼ੇ ਨਾਲ ਸੰਬੰਧਿਤ ਵਿਚਾਰ ਹੀ ਹੈ। ਇਸ ਤੋਂ ਇਲਾਵਾ ਇਸ ਦਾ ਅਰਥ ਇਹ ਵੀ ਹੈ ਕਿ ਕਈ ਲੋਕ ਦਾਅਵੇ ਕਰਦੇ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਉਹਨਾਂ ਬਾਰੇ ਵੀ ਗੁਰੂ ਸਾਹਿਬ ਨੇ ਸਿੱਖਿਆ ਦਿੰਦੇ ਆ ਕਿ ਸਿਰਫ ਪਰਮਾਤਮਾ ਹੀ ਸਭ ਕੁਝ ਕਰ ਸਕਣ ਦੇ ਸਮਰੱਥ ਹੈ, ਕਿਸੇ ਜੀਵ ਦੀ ਕੋਈ ਪਾਇਆ ਨਹੀਂ ਕਿ ਕੁਝ ਕਰ ਸਕੇ। ਸੋ ਸਾਡੇ ਲਈ ਸਿੱਖਿਆ ਕਿ ਸਿਰਫ ਵਾਹਿਗੁਰੂ ਅੱਗੇ ਹੀ ਅਰਦਾਸ ਕਰਨੀ ਹੈ, ਕਿਸੇ ਸਾਧ ਜੋਸ਼ੀ ਸੰਤ ਦੇ ਮਗਰ ਨਹੀਂ ਲਿਖਣਾ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਸੋ ਜਿੱਥੇ ਇਹ ਕਿਹਾ ਜਾਂਦਾ ਕਿ ਇਨਸਾਨ ਦੇ ਹੱਥ ਵਿੱਚ ਕੁਝ ਨਹੀਂ, ਉਸਦਾ ਭਾਵ ਇਹ ਹੁੰਦਾ ਹੈ ਕਿ ਸਾਰੀ ਸ੍ਰਿਸ਼ਟੀ ਦੇ ਨਿਯਮ ਵਾਹਿਗੁਰੂ ਨੇ ਆਪ ਬਣਾਏ ਹਨ, ਜਿਨ੍ਹਾਂ ਮੁਤਾਬਕ ਸਾਰਾ ਕੁਝ ਹੋ ਰਿਹਾ, ਕੋਈ ਇਨਸਾਨ ਕੁਝ ਨਹੀਂ ਕਰ ਸਕਦਾ। ਇਹ ਇੱਕ ਅਗਲੀ ਗੱਲ ਸਾਡੇ ਸਮਝ ਆ ਗਈ ਹੈ, ਜਿੱਥੇ ਇਹ ਗੱਲ ਆ ਜਾਂਦੀ ਹੈ ਨਾ ਵੀ ਜੋ ਕੁਛ ਕਰ ਰਿਹਾ ਪਰਮਾਤਮਾ ਕਰ ਰਿਹਾ, ਤੇ ਉੱਥੇ ਬਹੁਤੀ ਜਗ੍ਹਾ ਇਹ ਹੁੰਦਾ ਵੀ ਜਿੰਨੇ ਵੀ ਨਿਯਮ ਕਾਨੂੰਨ ਆ ਉਹ ਪਰਮਾਤਮਾ ਦੇ ਹੱਥ 'ਚ ਹੈ, ਪਰਮਾਤਮਾ ਚਾਹੇ ਉਹ ਜੋ ਵੀ ਨਿਯਮ ਕਾਨੂੰਨ ਜਿਹੜੇ ਆ ਉਹਨਾਂ ਨੂੰ ਬਦਲ ਸਕਦਾ, ਤੇ ਕੋਈ ਇਨਸਾਨ ਨੇ। ਗੁਰਬਾਣੀ ਅੰਦਰ ਵੀ ਫਰਮਾਨ ਹੈ ਕਿ ਜੇਕਰ ਵਾਹਿਗੁਰੂ ਚਾਹੇ ਤਾਂ ਘਾਹ ਖਾਣ ਵਾਲੇ ਜਾਨਵਰਾਂ ਨੂੰ ਮਾਸ ਖਾਣ ਲਾ ਸਕਦਾ ਤੇ ਮਾਸ ਖਾਣ ਵਾਲਿਆਂ ਨੂੰ ਘਾਹ ਖਾਣ ਲਾ ਸਕਦਾ। ਸਲੋਕ ਮਹਿਲਾ ਪਹਿਲਾ। ਸ਼ੀਹਾਂ ਬਾਜਾਂ ਚਰਗਾਂ ਧਿਆਂ ਇਹਨਾਂ ਖਵਾਲੇ ਘਾਹ। ਤੋ ਸ਼ੇਰ ਹੋ ਗਏ, ਬਾਜ ਹੋ ਗਏ, ਅਲਗ ਇਹ ਸਾਰੇ ਜਿਹੜੇ ਇਹਨਾਂ ਨੂੰ ਘਾਹ ਖਾਣ ਲਾ ਸਕਦਾ ਪਰਮਾਤਮਾ। ਘਾਹ ਖਾਣ ਤੇ ਨਾ ਮਾਸ ਖਵਾਲੇ, ਇਹ ਚਲਾਏ ਰਾਹ। ਤੋ ਦੇਖ ਲਓ ਇਹ ਵੀ ਹੋ ਸਕਦਾ। ਨਦੀਆਂ ਵਿੱਚ ਟਿੱਬੇ ਦਿਖਾਲੇ, ਥਲੀ ਕਰੇ ਅਸਗਾਹ। ਇਹ ਵੀ ਕਰ ਸਕਦਾ ਪਰਮਾਤਮਾ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ। ਜੇਤੇ ਜੀ ਜਿਵੇਂ ਲੈ ਸਾਹਾਂ, ਜੀ ਵਾਲੇ ਤਾਂ ਕੀ ਅਸਾਹ। ਨਾਨਕ ਜਿਉਂ ਜਿਉਂ ਸੱਚੇ ਭਾਵੇ, ਤਿਉਂ ਤਿਉਂ ਦੇ ਗਿਰਾਹ। ਤੋ ਸਾਰੀ ਗੱਲ ਜਿਹੜੀ ਹੈ ਪਰਮਾਤਮਾ ਦੇ ਜੋ ਕੁਛ ਹੈਗਾ ਹੱਥ ਵਸ ਪਰਮਾਤਮਾ ਦੇ ਇਸ ਤਰੀਕੇ ਨਾਲ, ਠੀਕ ਹੈ ਨਾ। ਜੋ ਸਤਿਗੁਰ ਸਨ ਸੰਗਤ ਨਹੀਂ ਆਏ, ਤ੍ਰਿਗ ਜੀਵੈ ਤ੍ਰਿਗ ਜੀਵਾਸ। ਚਲੋ ਇਹ ਜਿਹੜੀ ਹੈ ਗੱਲ ਇਸ ਨੂੰ ਸਮਝੀਏ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿੰਨ ਧੁਰ ਮਸਤਕ ਲਿਖਿਆ ਨਖਾਸ। ਸਵਾਲ ਪੈਦਾ ਹੋ ਗਿਆ, ਪਹਿਲੀ ਗੱਲ ਇਹ ਆ ਗਈ ਬਈ ਜਿਹੜੇ ਸੰਗਤ ਚ ਨਹੀਂ ਆਏ ਉਹਨਾਂ ਦੇ ਲੱਖਾਂ ਪਟਕਾਰ ਹੈ, ਪਟਕਾਰ ਯੋਗ ਹਨ। ਤੇ ਅਗਲੀ ਲਾਈਨ ਦੇ ਵਿੱਚ ਇਹ ਆਈ ਹੈ, ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿੰਨ ਧੁਰ ਮਸਤਕ ਲਿਖਿਆ ਲਖਾਸ। ਬਈ ਜਿਹੜੇ ਸੰਗਤ ਦੇ ਵਿੱਚ
ਆਏ ਹਨ ਉਹਨਾਂ ਦੇ ਧੁਰ ਦਰਗਾਹ ਦੇ ਵਿੱਚੋਂ ਹੀ ਲਿਖਿਆ ਹੋਇਆ ਮਿਲਦਾ। ਇਸ ਮੁਤਾਬਕ ਸਵਾਲ ਪੈਦਾ ਹੁੰਦਾ, ਜੇਕਰ ਦਰਗਾਹ ਤੋਂ ਹੀ ਮਨੁੱਖ ਦੇ ਕਰਮਾਂ ਵਿੱਚ ਸੰਗਤ ਨਹੀਂ ਲਿਖੀ ਹੋਈ, ਇਸ ਵਿੱਚ ਉਸਦਾ ਕੀ ਕਸੂਰ ਹੈ? ਇਸ ਤਰ੍ਹਾਂ ਕਈ ਸ਼ਬਦ ਬਾਣੀ ਵਿੱਚ ਮਿਲਦੇ ਹਨ। ਤੋ ਇਹ ਜਿਹੜੀ ਗੱਲ ਹੈ, ਇਹ ਜਿਹੜਾ ਮੈਂ ਕਈ ਵਿਦਵਾਨਾਂ ਨੂੰ ਇਹ ਗੱਲ ਪੁੱਛੀ ਆ ਤੇ ਬਹੁਤੇ ਨਾਰਾਜ਼ ਹੀ ਹੋਏ। ਇਸ ਵੇਲੇ ਕਿਸੇ ਗੱਲ ਦਾ ਜਵਾਬ ਨਹੀਂ ਨਾ ਲੱਭਦਾ, ਨਾਰਾਜ਼ ਹੀ ਹੁੰਦੇ ਆ। ਤੇ ਆਮ ਜਦੋਂ ਵੀ ਬਹੁਤ ਸਾਰੇ ਲੋਕ ਜਦੋਂ ਵਿਦਵਾਨ ਸ਼ੁਰੂ ਕਰਦੇ ਆ ਨਾ, ਉਹ ਸ਼ੁਰੂ ਕਰਨ ਲੱਗੇ ਕਹਿੰਦੇ ਵੀ ਤੁਸੀਂ ਬੜੇ ਭਾਗਾਂ ਵਾਲੇ ਆ, ਕਿਉਂ ਤੇ ਨਾਲੇ ਵੀ ਬੋਲਦੇ ਬਿਨ ਭਾਗਾਂ ਸਤਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀ ਜੇ ਜੀਓ। ਜਦੋਂ ਕੋਈ ਕਿਸੇ ਨੂੰ ਕਹਿੰਦਾ ਕਿ ਆਓ ਗੁਰਦੁਆਰੇ ਚਲੀਏ ਜਾਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਓ, ਇਨਸਾਨ ਜਵਾਬ ਦਿੰਦਾ ਮੇਰੇ ਭਾਗਾਂ ਵਿੱਚ ਨਹੀਂ ਹੈ, ਜਾਂ ਜਦੋਂ ਕਿਰਪਾ ਹੋਵੇਗੀ ਤਾਂ ਅੰਮ੍ਰਿਤ ਛਕ ਲਾਂਗੇ। ਤਾਂ ਅਸੀਂ ਉਦੋਂ ਜਵਾਬ ਤੋਂ ਪਰੇਸ਼ਾਨ ਹੋ ਜਾਂਦੇ ਹਾਂ, ਪਰ ਮੰਨਦੇ ਵੀ ਹਾਂ ਕਿ ਭਾਗਾਂ ਵਿੱਚ ਲਿਖਿਆ ਹੋਇਆ ਹੈ, ਉਹੀ ਮਿਲਦਾ ਹੈ। ਤੋ ਇਹ ਦੋਨੇ ਗੱਲਾਂ ਅਸੀਂ ਮੰਨੀ ਜਾਂਦੇ ਹਾਂ, ਠੀਕ ਹੈ ਨਾ? ਪਹਿਲਾਂ ਅਸੀਂ ਇਹ ਮੰਨ ਲੈਂਦੇ ਹਾਂ ਜੋ ਭਾਗਾਂ ਵੇ ਬਿਨ ਭਾਗਾਂ ਸਤਸੰਗ ਨਾ ਲੱਭੇ। ਇਹ ਵਿਦਵਾਨ ਵੀ ਸਾਨੂੰ ਪਹਿਲੀ ਸੱਟੇ ਇਹ ਸੁਣਾਉਂਦੇ ਆ ਵੀ ਤੁਸੀਂ ਸਾਧ ਸੰਗਤ ਜੀ ਬੜੇ ਭਾਗਾਂ ਵਾਲੇ ਆ, ਦੁਨੀਆਂ ਬੜੀ ਤੁਰੀ ਫਿਰਦੀ ਆ, ਉਹਨਾਂ ਦੇ ਭਾਗਾਂ 'ਚ ਨਹੀਂ, ਇਸ ਕਰਕੇ ਉਹ ਸੰਗਤ 'ਚ ਨਹੀਂ ਆਏ ਆ, ਤੁਹਾਡੇ ਭਾਗ ਚੰਗੇ ਇਸ ਕਰਕੇ ਤੁਸੀਂ ਸੰਗਤ ਦੇ ਵਿੱਚ ਆਏ। ਤੋ ਅਸੀਂ ਇਹਦੇ ਵਿੱਚ ਜਵਾਬ ਜਿਹੜਾ ਇਸ ਗੱਲ ਦਾ ਅਸੀਂ ਜਿਹੜਾ ਵਿਸ਼ਲੇਸ਼ਣ ਕਰਕੇ ਸਮਝਣ ਦਾ ਯਤਨ ਕੀਤਾ ਉਹ ਇਹ ਆ ਵੀ ਭਾਵ ਜਾਂ ਕਿਸਮਤ ਨੂੰ ਸਮਝਿਆ ਸੀ ਅਸੀਂ ਕੀ ਆ ਵੀ ਜਦੋਂ ਮਨੁੱਖਾ ਜਨਮ ਮਿਲ ਗਿਆ ਸੰਗਤ ਵਿੱਚ ਜਾਣ ਜੋਗਾ ਹੈ, ਅੰਮ੍ਰਿਤ ਛਕਣ ਯੋਗ ਹੈ, ਅੱਖਾਂ ਨਾਲ ਬਾਣੀ ਪੜ੍ਹ ਸਕਦਾ ਹੈ, ਕੰਨਾਂ ਨਾਲ ਸੁਣ ਸਕਦਾ ਹੈ, ਪੈਰ ਚੱਲ ਕੇ ਗੁਰਦੁਆਰੇ ਲਿਜਾ ਸਕਦੇ ਹਨ, ਇਹ ਕਿਰਪਾ ਹੈ, ਭਾਗ ਹਨ, ਫਿਰ ਵੀ ਅਸੀਂ ਗੁਰਦੁਆਰੇ ਨਹੀਂ ਜਾਂਦੇ, ਅੰਮ੍ਰਿਤ ਨਹੀਂ ਛਕਦੇ, ਇਹ ਫਟਕਾਰ ਯੋਗ ਹੈ। ਤੋ ਇਹ ਸਵਾਲ ਦਾ ਜਿਹੜਾ ਜਵਾਬ ਹੈ, ਤੇ ਇਸੇ ਤਰ੍ਹਾਂ ਹੋਰ ਵੀ ਹੈ ਤੇ ਉਹ ਅਗਲੀ ਗੱਲ ਜਿਹੜੀ ਆਪਾਂ ਹੁਣ ਕੱਲ ਨੂੰ ਆਪਾਂ ਸਮਝਾਂਗੇ। ਤੇ ਇਹ ਥੋੜਾ ਜਿਹਾ ਅਸੀਂ ਸਮਝ ਲਈਏ, ਧੁਰ ਜਿਹੜਾ ਲਿਖਿਆ ਸੀਗਾ ਉਹਦੇ ਵਿੱਚ ਕਿਰਤਨਾ ਮਿੱਟੀ ਹੁਕਮ ਨਾ ਪੁੱਛੇ ਪਸ਼ੂਆ ਮਾਹੇ ਸਮਾਨਾ। ਤੋ ਕਿਰਤਨਾ ਮਿੱਟੀ ਮਤਲਬ ਜੋ ਬੰਦੇ ਦਾ ਸੁਭਾਅ ਹੁੰਦੇ ਆ ਉਹਦੇ ਮੁਤਾਬਕ ਇਹ ਗੱਲ ਹੋ ਰਹੀ ਹੈ। ਕਿਰਤ ਦਾ ਮਤਲਬ ਜਿਹੜਾ ਬੰਦੇ ਦਾ ਸੁਭਾਅ ਹੁੰਦਾ, ਨਾ ਤਿਨਾ ਮਿਲੇ ਤੁਰ ਪੁਰਬ ਕਮਾਈ। ਤੋ ਇਹ ਵੀ ਸਮਝ ਆ ਗਿਆ ਪੁਰਬ ਕਮਾਈ ਜਿਹੜੀ ਆ ਕਿ ਬੰਦੇ ਦਾ ਸੁਭਾਅ ਸੀਗਾ, ਸੰਸਕਾਰ ਸੀਗੇ, ਜਿਵੇਂ ਦਾ ਬੰਦਾ ਸੀਗਾ ਉਹਦੇ ਮੁਤਾਬਕ ਵੀ ਬੰਦੇ ਨੂੰ ਮਿਲਦਾ ਹੈ। ਤੋ ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਸ਼ਵਾਸ, ਇੱਕ ਨਾ ਹੁਕਮ ਸਮਾਇਲ, ਇੱਕ ਨਾ ਹੁਕਮ ਕਰੇ ਵਿਨਾਸ, ਇੱਕ ਨਾ ਪਾਣੇ ਕੱਢ ਲੈ, ਇੱਕ ਨਾ ਮਾਇਆ ਵਿੱਚ ਨਿਵਾਸ, ਇਹ ਵੀ ਆਖ ਨਾ ਜਾਪੇ ਜੇ ਸਿਆਣੇ ਦਾਸ, ਨਾਨਾ ਗੁਰਮੁਖ ਰਾਣੀਏ ਜਾ ਕੋ ਆਪ ਕਰੇ ਪ੍ਰਕਾਸ਼। ਤੋ ਇਹ ਵੀ ਸਮਝ ਆ ਗਿਆ ਸਾਡੇ, ਹੈ ਨਾ? ਹੁਕਮ ਦਾ ਮਤਲਬ ਜਿਹੜਾ ਨਿਯਮ ਜਾਂ ਸਿਧਾਂਤ ਹੈ ਕਿ ਨਿਯਮਾਂ ਦੇ ਮੁਤਾਬਕ ਹੈ, ਨਿਯਮ ਦੇ ਮੁਤਾਬਕ, ਇੱਕ ਨਾ ਹੁਕਮ ਸਮਾਇਲ, ਇੱਕ ਨਾ ਹੁਕਮ ਕਰੇ ਵਿਨਾਸ, ਹੈ ਨਾ? ਇੱਕ ਨਾ ਭਾਣੇ ਕੱਢ ਲੈ, ਇੱਕ ਨਾ ਮਾਇਆ ਵਿੱਚ ਨਿਵਾਸ, ਇਹ ਸਾਰਾ ਕੀ ਹੈ? ਹੁਕਮ ਦੇ ਮੁਤਾਬਕ, ਨਿਯਮ ਦੇ ਮੁਤਾਬਕ ਪਰਮਾਤਮਾ ਦੇ ਹੈ। ਤੋ ਇਹ ਕੀ ਹੈ ਸਾਰਾ? ਇਹਨੂੰ ਆਪਾਂ ਪੂਰੀ ਇਹਦੀ ਜਿਹੜਾ ਵਿਸ਼ਲੇਸ਼ਣ ਆ ਬਾਣੀ ਦੇ ਵਿੱਚੋਂ ਮਿਲ ਜਾਂਦਾ, ਪੌੜੀ ਨਾਨਕ ਜੀ ਉਹ ਪਾਏ ਕੇ ਲਿਖ ਨਾਵੇਂ ਧਰਮ ਬਹਾਲਿਆ,
ਉੱਥੇ ਸੱਚੇ ਹੀ ਸੱਚ ਨਿਬੜੇ ਚੁਣ ਵੱਖ ਕੱਢੇ ਜੇ ਜਮਾਲਿਆ ਥਾਂ ਨਾ ਪਾਇਣ ਕੂੜਿਆਰ ਮੂੰਹ ਕਾਲੇ ਦੇਸ਼ ਵਿੱਚ ਚਾਲਿਆ ਤੇਰੇ ਨਾਏ ਰਤੇ ਸੀ ਜਿਣ ਗਏ ਹਾਰ ਗਏ ਸੇ ਠੱਗਣ ਵਾਲਿਆ ਲਿਖ ਨਾਵੇਂ ਧਰਮ ਬਹਾਲਿਆ। ਕੀ ਹੈ ਕਿ ਪਰਮਾਤਮਾ ਨੇ ਜੀਵ ਪੈਦਾ ਕੀਤੇ ਤੇ ਨਾਵੇਂ ਧਰਮ ਬਹਾਲਿਆ, ਇੱਕ ਸੰਵਿਧਾਨ ਬਣਾਇਆ, ਧਰਮ ਦਾ ਸੰਵਿਧਾਨ ਬਣਾਇਆ, ਜਿਹੜਾ ਅਸੀਂ ਹੁਣ ਸਮਝ ਨਹੀਂ ਰਹੇ ਸੰਵਿਧਾਨ, ਕਰਮ ਫਿਲੋਸਫੀ ਅਸੀਂ ਸਮਝ ਰਹੇ ਹਾਂ, ਉਹ ਇਹ ਸੰਵਿਧਾਨ ਹੀ ਤਾਂ ਸਮਝ ਰਹੇ ਹਾਂ, ਹੋਰ ਕੀ ਹੈ। ਨਾਨਕ ਜੀ ਉਹ ਪਾਏ ਗਏ, ਪਰਮਾਤਮਾ ਨੇ ਜੀਵ ਪੈਦਾ ਕੀਤੇ, ਉਹਨਾਂ ਨੂੰ ਇੱਕ ਸੰਵਿਧਾਨ ਬਣਾ ਦਿੱਤਾ, ਉਹਨਾਂ ਲਈ ਹੁਕਮ ਬਣਾ ਦਿੱਤੇ, ਨਿਯਮ ਬਣਾ ਦਿੱਤੇ, ਕਾਨੂੰਨ ਬਣਾ ਦਿੱਤੇ, ਉਹਨੂੰ ਧਰਮ ਕਿਹਾ। ਅਸੀਂ ਧਰਮ ਰਾਜ ਸਮਝ ਲੈਂਦੇ ਹਾਂ। ਉੱਥੇ ਸੱਚੇ ਹੀ ਸੱਚ ਨੇ ਬੜੇ ਚੁਣ ਵੱਖ ਕੱਢੇ ਜੇ ਜਮਾਲਿਆ, ਕਿ ਇਹ ਜਿਹੜੇ ਧਰਮ ਦੇ ਨਿਯਮ ਆ ਜਾਂ ਕਾਨੂੰਨ ਆ ਇਹੋ ਜਿਹਾ ਹੈਗੇ ਆ, ਜਿੱਥੇ ਸੱਚ ਦਾ ਨਿਵੇੜਾ ਹੁੰਦਾ। ਜੇ ਜਮਾਲਿਆ ਕਹਿੰਦੇ ਪਾਪੀ ਲੋਕ, ਜਿਹੜੇ ਪਾਪੀ ਲੋਕ ਆ ਉਹਨਾਂ ਨੂੰ ਕੱਢ ਕੇ ਵੱਖ ਕੀਤਾ ਜਾਂਦਾ। ਥਾਂ ਨਾ ਪਾਣ ਕੂੜਿਆਰ ਮੂੰਹ ਕਾਲੇ ਦੋਸ਼ਕ ਚਾਲਿਆ, ਤੇ ਦੋਸ਼ਕ ਦਾ ਮਤਲਬ ਇੱਥੇ ਨਰਕ ਨਹੀਂ ਹੈ, ਇਹ ਜ਼ਿੰਦਗੀ ਦੀ ਗੱਲ ਹੋ ਰਹੀ ਹੈ। ਤੇਰੇ ਨਾਏ ਰਤੇ ਸੇ ਜਿਣ ਗਏ, ਜਿਹੜੇ ਕਿ ਤੇਰੇ ਬਣਾਏ ਹੋਏ ਨਿਯਮਾਂ ਦੇ ਉੱਤੇ ਚੱਲਦੇ ਰਹੇ, ਉਹ ਇਹ ਜ਼ਿੰਦਗੀ ਦੀ ਬਾਜੀ ਜਿੱਤ ਜਾਂਦੇ, ਹਾਰ ਗਏ ਸੇ ਠੱਗਣ ਵਾਲੇ ਆ, ਲਿਖ ਨਾਵੇਂ ਧਰਮ ਬਹਾਲੇ ਆ। ਤੇ ਦੂਸਰੇ ਜਿਹੜੇ ਆਪਣੀ ਮਰਜ਼ੀ ਨਾਲ ਚੱਲਣ ਵਾਲੇ ਹੁੰਦੇ ਹਨ, ਆਪਣੀ ਮਰਜ਼ੀ ਨਾਲ ਕੱਪੜ ਰੁੜ ਸਹਾਮਣਾ, ਛੱਡ ਦੁਨੀਆਂ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਹੁਕਮ ਕੀ ਹੈ ਮਨ ਭਾਵਦੇ, ਕਿ ਆਪਣੀ ਮਰਜ਼ੀ ਦੇ ਨਿਯਮ ਬਣਾ ਲਿਆ, ਹੁਕਮ ਕੀ ਏ ਮਨ ਭਾਵਦੇ, ਰਾਹ ਪੀੜੇ ਅੱਗੇ ਜਾਵਣਾ, ਨੰਗਾ ਦੋਸ਼ ਵਿਚਾਲਿਆ ਤਾਂ ਲਿਸੇ ਖਰਾ ਡਰਾਵਣਾ, ਕਰ ਔਗਣ ਪਛੋ ਤਾਵਣਾ। ਤੋ ਇਹ ਇਹ ਗੱਲ ਜਿਹੜੀ ਆ, ਹੁਣ ਇਹ ਦੋ ਗੱਲਾਂ ਜਿੰਨਾ ਤੁਸੀਂ ਸਮਝੀਆਂ, ਆਨੰਦ ਆ ਗਿਆ ਜ਼ਿੰਦਗੀ ਦਾ, ਬਾਣੀ ਪੜ੍ਹਨੇ ਦਾ ਵੀ ਮਜ਼ਾ ਆ ਗਿਆ, ਕਿ ਆਹ ਚੀਜ਼ ਸੀ ਵੀ ਕਿਸੇ ਦੀ ਕਿਤਾਬ 'ਚ ਨਹੀਂ ਲਿਖੀ ਮਿਲਣੀ, ਕਿਤੇ ਅਰਥਾਂ ਕਿਤਾਬ 'ਚ ਨਹੀਂ ਲਿਖੀ ਮਿਲਣੀ, ਕਿਸੇ ਜਗ੍ਹਾ 'ਤੇ ਵੀ ਨਹੀਂ ਮਿਲਣੀ। ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਅਤੇ ਦਾਸ ਦੇ ਸਮਝ ਆਈ, ਜੋ ਆਪ ਜੀ ਨਾਲ ਸਾਂਝੀ ਕਰ ਰਿਹਾ ਮੈਂ। ਤੋ ਇਹ ਅਗਲੇ ਅੱਗੇ ਵੀ ਜਵਾਬ ਆ ਗਿਆ, ਦਿਨ ਰਾਤ ਕੁਮਾਇੜੋ ਸੋ ਆਇਓ ਮੱਥੇ, ਜੋ ਅਸੀਂ ਦਿਨ ਰਾਤ ਕਰਦੇ ਹਾਂ ਨਾ ਉਹੀ ਸਾਡੇ ਮੱਥੇ 'ਤੇ ਆਉਂਦਾ, ਸਾਡੀ ਕਿਸਮਤ ਉਹੀ ਬਣਦੀ ਆ, ਉਹੀ ਸਾਡੇ ਲਈ ਜੋ ਹੈ ਧੁਰ ਕਰਮ ਜਿਹੜਾ ਉਹ ਬਣਦਾ। ਦਿਨ ਰਾਤ ਕੁਮਾਇੜੋ ਸੋ ਆਇਓ ਮਾਥੇ, ਜਿਸ ਪਾਸ ਕਾਂਦੜ ਸੋ ਵੇਖੀ ਸਾਤੇ ਸੰਗ, ਦੇਖੇ ਕਰਨ ਹਾਰਾ ਕਾਏ ਪਾਪ ਕਮਾਈਏ, ਸੁਕਿਰਤ ਕੀਜੇ ਨਾਮ ਲੀਜੇ ਨਰਕ ਭੂਲਣਾ ਜਾਈਏ, ਆਠ ਪਹਿਰ ਹਰ ਨਾਮ ਸਿਮਰੋ ਚੱਲੇ ਤੇਰੇ ਸਾਥੇ, ਭਜ ਸਾਧ ਸੰਗਤ ਸਦਾ ਨਾਨਕ ਮਿਟੇ ਦੇ ਕਮਾਤੇ। ਤੋ ਹੁਕਮ ਚਲਾਏ ਆਪਣੇ ਕਰਮੀ ਵਹਿ ਕਲਾਮ, ਨਾਨਕ ਸੱਚ ਸੱਚ ਨਾਏ ਸੱਚ ਸੱਚ ਦਿਵ ਸਭ ਦੀਵਾਨ। ਤੋ ਹੁਕਮ ਚਲਾਏ ਆਪਣੇ, ਹੁਕਮ ਆਪਣੇ ਨਿਯਮਾਂ ਦੇ ਮੁਤਾਬਕ, ਕਰਮੀ ਵਹਿ ਕਲਾਮ, ਜਿੱਦਾਂ ਦੇ ਬੰਦੇ ਦੇ ਕਰਮ ਹੁੰਦੇ ਆ ਉਹਦੇ ਮੁਤਾਬਕ ਹੀ ਪਰਮਾਤਮਾ ਦੀ ਕਰਮ ਲਿਖਣ ਵਾਲੀ ਜਿਹੜੀ ਕਲਮ ਆ ਨਾ ਉਹਦੀ ਕਿਸਮਤ ਲਿਖਦੀ ਜਾਂਦੀ ਆ। ਤੇ ਆਪਣੇ ਨਿਯਮਾਂ ਦੇ ਮੁਤਾਬਕ ਜੋ ਜੋ ਬੰਦਾ ਉਹ ਕਰਦਾ ਨਾ ਉਹਦੇ ਮੁਤਾਬਕ ਉਹ ਜਿਹੜੀ ਵੁੜੀ ਕਲਾਮ ਲਿਖਿਆ ਹੋਇਆ ਨਾ ਜਪੁ ਜੀ ਸਾਹਿਬ ਚੋਂ, ਵੁੜੀ ਕਲਾਮ ਜਿਹੜੀ ਆ ਵੀ ਨਾ ਰੁਕਣ ਵਾਲੀ ਕਲਮ ਜਿਹੜੀ ਆ ਉਹ ਚੱਲਦੀ ਆ ਹਰ ਵੇਲੇ ਉਹ ਪਰਮਾਤਮਾ ਦੀ। ਜਿਹੋ ਜਿਹੇ ਅਸੀਂ ਨਿਯਮਾਂ ਦੇ ਉੱਤੇ ਚੱਲਦੇ ਹਾਂ ਉਹਦੇ ਮੁਤਾਬਕ ਅਸੀਂ ਕੀ ਕਰਦੇ ਹਾਂ ਉਹਦੇ ਮੁਤਾਬਕ ਉਹ ਸਾਡੀ ਕਿਸਮਤ ਜਾਂ ਸਾਡਾ ਆਉਣ ਵਾਲਾ ਸਮਾਂ ਲਿਖਿਆ ਜਾਂਦਾ ਹੈ। ਜਿਸ ਕਰਨਾ ਸੋਈ ਕਰ ਕਰ ਵੇਖੇ, ਕੋਈ ਨਾ ਮਿਟੇ ਸੱਚੇ ਲੇਖੇ, ਜਿਸ ਕਰਨਾ ਸੋ ਕਰ ਕਰ ਵੇਖੇ, ਕੋਈ ਨਾ ਮਿਟੇ ਸੱਚੇ ਲੇਖੇ, ਆਪੇ ਕਰੇ ਕਰਾਏ ਆਪੇ, ਆਪੇ ਦੇ ਵਡਿਆਈ ਹੇ। ਤੋ ਇਹ ਹੈ ਬਈ ਜੋ ਕੁਛ ਹੈ ਪਰਮਾਤਮਾ ਨੇ ਕਰਨਾ ਹੈਗਾ ਉਹਦੇ ਲੇਖ ਜਿਹੜੇ ਆ ਸੱਚੇ ਹੁੰਦੇ ਆ,
ਤੇ ਉਹ ਆਪਣੇ ਜਿਹੜੇ ਨਿਯਮਾਂ ਦੇ ਅਨੁਸਾਰ ਹੀ ਜਿਹੜਾ ਹੈ ਨਾ ਕਿਸੇ ਨੂੰ ਵਡਿਆਈ ਦਿੰਦਾ ਹੁੰਦਾ ਤੇ ਉਹ ਤੋ ਇਹ ਸਾਰੀਆਂ ਜਿੰਨਾ ਅਸੀਂ ਹੁਣ ਸਾਨੂੰ ਗੱਲ ਸਮਝ ਆ ਗਈ ਹੈ ਨਾ, ਇਹਨਾਂ ਸਾਰਿਆਂ ਦੇ ਅਰਥ ਵੀ ਸਾਨੂੰ ਸਮਝ ਆ ਜਾਣਾ। ਮਾਥੇ ਜੋ ਧੁਰ ਲਿਖਿਆ ਸੋ ਮੇਟ ਨਾ ਸਕੇ ਕੋਈ, ਤੋ ਉਹ ਕੀ ਸੀਗਾ ਮਾਥੇ ਧੁਰ ਲਿਖਿਆ ਕੀ ਦਿਨ ਰਾਤ ਕੁਮਾੜੋ ਸੋ ਆਇਓ ਮਾਥੇ, ਠੀਕ ਹੈ ਨਾ। ਹੁਣ ਸਮਝ ਆ ਗਿਆ ਨਾ ਗੱਲ, ਜਿੰਨਾ ਅਸੀਂ ਸਮਝ ਲਾਂਗੇ ਸਾਨੂੰ ਸਮਝ ਆ ਜਾਣੀ। ਮਾਥੇ ਜੋ ਧੁਰ ਲਿਖਿਆ ਸੋ ਮੇਟ ਨਾ ਸਕੇ ਕੋਈ, ਨਾਨਕ ਜੋ ਲਿਖਿਆ ਸੋ ਵਰਤਦਾ ਸੋ ਬੁੱਝੇ ਜਿਸ ਨੂੰ ਨਜ਼ਰ ਹੋਵੇ। ਤੋ ਇਹ ਹੈ ਬੁੱਝਦਾ ਹੋਵੇ ਨਜ਼ਰ ਹੋਣੀ, ਨਜ਼ਰ ਹੋਣ ਦਾ ਮਤਲਬ ਇਹੀ ਹੈ ਤੁਹਾਡੇ ਸਮਝ ਆ ਗਿਆ। ਦਿਨ ਰਾਤ ਕੁਮਾੜੋ ਸੋ ਆਇਓ ਮਾਤੇ, ਜਿਸ ਪਾਸ ਨੂੰ ਖਾਂਦੜੋ ਸੋ ਵੇਖੀ ਸਾਤੇ, ਸੰਗ ਦੇਖੇ ਕਰਨ ਹਾਰਾ ਕਾਏ ਪਾਪ ਕਮਾਈਏ। ਤੋ ਇਹ ਹੈ ਸਾਰੀ ਗੱਲ ਜਿਹੜੀ ਹੈ, ਧੁਰ ਕਰਮ ਵੀ ਸਾਡੇ ਸਮਝ ਆ ਗਿਆ ਕਾਫੀ ਹੱਦ ਤੱਕ। ਤੋ ਕਦੇ ਕਿਸੇ ਵਿਦਵਾਨ ਨੂੰ ਪੁੱਛ ਕੇ ਦੇਖ ਲਿਓ, ਦੇਖ ਲਿਓ ਫਿਰ ਉਹਦੇ ਹਾਲਾਤ ਦੇਖ ਲਿਓ ਕਿਆ ਹੁੰਦੇ ਆ, ਕਿਉਂਕਿ ਉਹਨਾਂ ਨੇ ਅਜੇ ਤੀਕਰ ਮੇਰਾ ਤਾਂ ਸੁਣਨਾ ਨਹੀਂ, ਕਿਉਂਕਿ ਮੈਂ ਤਾਂ ਉਹਨਾਂ ਦੀ ਨਜ਼ਰ 'ਚ ਇੱਕ ਕੀੜਾ ਜਿਹਾ ਹੈਗਾ, ਅਤੇ ਮੇਰਾ ਤਾਂ ਸਬਜੈਕਟ ਕਿਸੇ ਨੇ ਸੁਣਨਾ ਨਹੀਂ ਹੈ। ਅਤੇ ਆਪਣੇ ਤੌਰ ਦੇ ਉੱਤੇ ਜਿਹੜੀ ਉਹ ਗੱਲ ਹੈ ਤੁਸੀਂ ਪੁੱਛ ਕੇ ਦੇਖ ਲਿਓ, ਕਿਸੇ ਨੂੰ ਵੀ ਆਹ ਵਾਲਾ ਸਵਾਲ ਪੁੱਛ ਕੇ ਦੇਖ ਲਿਓ ਬਈ, ਜੇਕਰ ਬੰਦੇ ਦੇ ਆਪਣੇ ਹੱਥ ਵੱਸ ਕੁਛ ਨਹੀਂ ਹੈ, ਸਭ ਕੁਝ ਪਰਮਾਤਮਾ ਹੀ ਕਰਦਾ ਕਰਾਉਂਦਾ, ਤਾਂ ਕਿਸੇ ਨੂੰ ਪਾਪੀ ਜਾਂ ਕਿਸੇ ਨੂੰ ਪੁੰਨੀ ਕਿਉਂ ਕਿਹਾ ਜਾਂਦਾ। ਤੇ ਦੇਖ ਲਿਓ ਜਿਵੇਂ ਮੇਰੇ ਨਾਲ ਨਾਰਾਜ਼ ਹੁੰਦੇ ਉਵੇਂ ਤੁਹਾਡੇ ਸਾਰਿਆਂ ਨਾਲ ਵੀ ਨਾਰਾਜ਼ ਹੋਣਗੇ, ਕਿਉਂਕਿ ਇਹ ਗੱਲ ਨੂੰ ਸਮਝ ਕੇ ਸਮਝਾਉਣਾ ਬਹੁਤ ਡਿਟੇਲ ਦੇ ਵਿੱਚ ਔਖਾ ਲੱਗਦਾ ਹੈ। ਤੇ ਚਲੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।